जस टीवी देख रहे हो तुसीं, मैं केपी सिंह टू द पॉइंट में तुहाडा सब का स्वागत करता। बरगाड़ी कांड नूं लैके लगातार हुण चर्चावां तेज़ होंदियां जा रहियां। एस आई टी की रिपोर्ट कोटपुरा गोलीकांड ते जिवें ही हाई कोर्ट ने नकारी, उस तो बाद यह मामला होर पक गया। सियासत खूब हो रही है, सब के विचाले नवजोत सिंह सिद्धू बुरज जवाहर सिंह वाला पहुँच जाते हैं। उत्थे जाके उन्होंने जिहड़े बयान दिते है, कोई उन्हें ड्रामा करार दे रहा, कोई यह कह रहा कि कैप्टन ते अमर बादल नूं चुनौती दी जा रही है। सारे के सवाल होने लाजमी है, पर सवाल यह भी होना लाजमी है कि बरगाड़ी बहाने सिद्धू के की निशाने। नवजोत सिंह सिद्धू उत्थे जाके कहिंदे की है, पहले उन्होंने बयान सुन लिए, उस तो बाद डिबेट शुरू करांगे। अज विसाखी के पवित्र दिहाड़े मैं गुरु साहब की बेअदबी की साजिश को बेनकाब करना है। सच की आवाज बुलंद करना, यह पवित्र धरती है। बुरजवार सिंह गुरुद्वारा साहब जिथों गुरु साहब के पावन स्वरूप चोरी हुए, जरा गुरु का ना हो सकिया वो पंजाब का की हो। शहीद आजम उधम सिंह ने बदला वो तो लिया जिन्हें गोली चलाने का हुक्म दिता। हुक्म देने वाला वड्डा गुनाहगार है, उन्हां तो जिन्हें गोली चलाई सी यही इंसाफ है। अज सारा पंजाब पुछदा है, अटंके की चोट से पुछदा है भी की गुरु साहब नालों भी अहम कोई केस सी। तथ्य पेश करन वाले वकील कमजोर क्यों? फिर दुनिया का सब तो बड़ा वकील एक नहीं दो तीन उत्थे क्यों नहीं खड़े? अरसे तो पंजाब लीकता सी इस फैसले। जून 2015 दे विच शुरू कराए गए सी, ते आ दो महीनों बाद छे साल हो जाएंगे। छे साल छे साल पंजाब नूं इंसाफ नूं उड़ीकदे होंगे कि जिस तरह जस्टिस रणजीत सिंह कमिशन की रिपोर्ट सार्वजनिक कीती सी, पब्लिक च रखी गई सी, उसे तरह जड़ी ड्रग्स वाली रिपोर्ट है हरप्रीत सिद्धू साहब की, जड़ी इस बेअदबी कांड की कौर विजय प्रताप जी की रिपोर्ट है, उन्हें सार्वजनिक किया जाए, उन्हें पब्लिक च रखा जाए। वड्डा सवाल है जिहड़ा इस डिबेट दे पुछा जाएगा, वड्डा सवाल असीं इह पुछांगे, कैप्टन अगे झोली अड्डन वाले सिद्धू बुरज जवाहर सिंह वाला चो बेअदबी ते कि रिपोर्ट लैन गए सी? इस सवाल पर बहस होगी। पैनल साडा मौजूद होना तुहाडा तारुफ करा रहे मालविंदर सिंह माली पोलीटिकल कमेंटेटर ने, माली साहब अक्सर इन मुद्दों पर बेबाकी ना बोलते रहते, इस करके सद्या। प्रितपाल सिंह बलीवाल कांग्रेस से बुला रहे हैं, इन्हां दी पार्टी के नुमाइंदे ने बयान दिता, इस करके ना सद्या। अरजीत सिंह कलेर श्रोमणी अकाली दल का बुला रहे हैं, इन्हां दी पार्टी सरकार सी उदों इह सब कुछ वापरदा, इस करके ना सद्या। गुरप्रीत सिंह बनावाली आम आदमी पार्टी बुला रहे हैं, ये कहिंदे आ इह रले होए आ, इस करके ना सद्या। सारे मैणां दा बहुत स्वागत करदे हां जी। सब तो पहला सवाल बलीवाल जी तुहानूं करना चाहूंगा, बलीवाल जी कैप्टन अमरिंदर सिंह नवजोत सिंह सिद्धू नूं जवाबदेह है या नहीं? बलीवाल जी अनम्यूट कर लो जी, तुसीं म्यूट कीता होया। पहला सारे जिन्हें व्यूअर्स ने जस पंजाबी दे उन्हां सारयां नूं खालसा साजना दिवस ते विसाखी दी लख लख वधाई। दूजी गल जो नवजोत सिंह हुणा सिद्धू हुणा दी आपां गल कर रहे हां, अज ओह गए ने ते उन्हां ने गल उत्थों शुरू कीती कि उधम सिंह ने जनरल डायर नूं बाहर जाके मारिया सी क्योंकि उन्हें ऑर्डर किए सी। ते अज यही गल तां बहुत चिरां तों सारा पंजाब कहिंदा आ रहा
ਕੱਲੇ ਕੱਲਾ ਸਿੱਖ ਦੀ ਭਾਵਨਾ ਜਿਹੜਾ ਆਪਣਾ ਬੇਅਦਬੀ ਹੋਈ ਸੀ ਜਦੋਂ ਦੀ ਉਦੋਂ ਤੋਂ ਇਸ ਚੀਜ਼ ਨਾਲ ਜੁੜੀ ਹੋਈ ਹੈ ਤੇ ਬਲੀਵਾਲ ਜੀ ਤੁਸੀਂ ਬੜੇ ਸੂਝਵਾਨ ਹੋ ਬੜੇ ਸਿਆਣੇ ਹੋ ਸਰ ਆਪਾਂ ਸਰ ਪੁਆਇੰਟ ਤਰੀਕੇ ਸਰ ਇਹ ਸਾਰੇ ਲੋਕਾਂ ਨੂੰ ਪਤਾ ਸਰ ਨਵਜੋਤ ਸਿੰਘ ਸਿੱਧੂ ਨੂੰ ਉੱਥੇ ਜਾਣਾ ਕਿਉਂ ਪੈ ਰਿਹਾ ਸਰ ਮੇਰਾ ਸਵਾਲ ਤਾਂ ਇਹ ਹੈ ਆਪਾਂ ਪੁਆਇੰਟ 'ਤੇ ਆ ਜਾਈਏ ਮੈਂ ਉਸੇ ਪੁਆਇੰਟ 'ਤੇ ਹੀ ਆ ਰਿਹਾ ਕਿਉਂਕਿ ਜਦੋਂ ਬੇਅਦਬੀ ਹੋਈ ਸੀ ਆਪਾਂ ਸਾਰੇ ਜਿੰਨੇ ਵੀ ਗੁਰੂ ਸਾਹਿਬ ਨੂੰ ਮੰਨਣ ਵਾਲੇ ਲੋਕ ਆ ਉਹਨਾਂ ਦੇ ਦਿਲਾਂ ਦੇ ਵਿੱਚ ਦਰਦ ਸੀ ਕਿ ਜਿਹੜੇ ਵੀ ਦੋਸ਼ੀ ਆ ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ ਤੇ ਅੱਜ ਜੋ ਸਾਡੇ ਨਵਜੋਤ ਸਿੰਘ ਸਿੱਧੂ ਹੁਣੀ ਉੱਥੇ ਗਏ ਨੇ ਨਤਮਸਤਕ ਹੋਣ ਗਏ ਨੇ ਵਿਸਾਖੀ ਦਾ ਦਿਹਾੜਾ ਸੀ ਤੇ ਗੁਰੂ ਸਾਹਿਬ ਦੇ ਹਾਜ਼ਰੀ 'ਚ ਗਏ ਨੇ ਤੇ ਜਿਹੜੀ ਉਹਨਾਂ ਨੇ ਗੱਲ ਆਖੀ ਹੈ ਉਹ ਆਖ ਦੋਸਤ ਵੀ ਹੈਗੀ ਹੈ ਤੇ ਦੱਸਿਆ ਕਿ ਜਿਹੜਾ ਸਮੇਂ ਦਾ ਹਾਕਮ ਸੀਗਾ ਉਸ ਵੇਲੇ ਉਹ ਦੋਸ਼ੀ ਨੇ ਤੇ ਇਹਦਾ ਸਾਰੇ ਲੋਕ ਬਲੀਵਾਲ ਜੀ ਨਵਜੋਤ ਸਿੰਘ ਸਿੱਧੂ ਵਿਸਾਖੀ ਕਰਕੇ ਉੱਥੇ ਗਏ ਸੀ ਜਾਂ ਬੇਅਦਬੀ ਦਾ ਇਨਸਾਫ ਲੈਣ ਲਈ ਉੱਥੇ ਗਏ ਸੀ ਜਾਂ ਰਾਜਨੀਤੀ ਦਾ ਵਾਟਰ ਟੈਸਟ ਉੱਥੇ ਕਰਨ ਗਏ ਸੀ ਦੇਖੋ ਇਸ ਚੀਜ਼ ਬਾਰੇ ਨਵਜੋਤ ਸਿੰਘ ਸਿੱਧੂ ਹੀ ਆਪ ਦੀ ਪਿਕਚਰ ਕਲੀਅਰ ਕਰ ਸਕਦੇ ਆ ਤੁਸੀਂ ਵਾਰ ਵਾਰ ਸਰ ਕਹਿ ਰਹੇ ਹੋ ਨਾ ਬਲੀਵਾਲ ਜੀ ਤੁਸੀਂ ਵਾਰ ਵਾਰ ਕਹਿ ਰਹੇ ਹੋ ਵਿਸਾਖੀ ਦੇ ਦਿਹਾੜੇ ਤੇ ਉੱਥੇ ਗਏ ਮੈਂ ਤਾਂ ਸਰ ਤਾਂ ਪੁੱਛ ਰਿਹਾ ਵਿਸਾਖੀ ਕਰਕੇ ਗਏ ਸੀ ਮੇਰੇ ਹਿਸਾਬ ਨਾਲ ਤਾਂ ਵਿਸਾਖੀ ਕਰਕੇ ਗਏ ਸੀਗੇ ਸਰ ਇਸ ਤੋਂ ਪਹਿਲਾਂ ਪੰਜ ਵਿਸਾਖੀਆਂ ਲੰਘੀਆਂ ਸਰ ਇਸ ਘਟਨਾ ਤੋਂ ਪਹਿਲਾਂ ਚਾਰ ਵਿਸਾਖੀਆਂ ਲੰਘੀਆਂ ਉਦੋਂ ਗਏ ਸੀਗੇ ਕੇਪੀ ਜੀ ਇਹਦਾ ਡਿਪੈਂਡ ਕਰਦਾ ਕਿ ਸ਼ਰਧਾਵਾਨ ਸਿੱਖ ਨੇ ਕਿਹੜੇ ਗੁਰੂ ਘਰ ਜਾ ਕੇ ਨਮਸਤਕ ਹੋਣਾ ਕਈ ਲੋਕ ਗਏ ਆ ਆਨੰਦਪੁਰ ਸਾਹਿਬ ਕਈ ਗਏ ਆ ਦਮਦਮਾ ਸਾਹਿਬ ਕਈ ਇੱਥੇ ਲੋਕਲ ਗੁਰਦੁਆਰਾ ਸਾਹਿਬ ਚ ਗਏ ਅੱਜ ਉਹਨਾਂ ਦਾ ਦਿਲ ਬਰਗਾੜੀ ਨੂੰ ਕੀਤਾ ਉੱਥੇ ਨਤਮਸਤਕ ਹੋਣ ਚਲੇ ਗਏ ਸੋ ਕਿੰਨੀ ਗੱਲ ਆ ਜਿਹੜੀ ਗੱਲ ਉਹਨਾਂ ਨੇ ਆਖੀ ਆ ਮੈਂ ਉਹ ਗੱਲ ਦਾ ਜਵਾਬ ਦੇ ਰਿਹਾ ਇਸੇ ਕਰਕੇ ਜਿੱਥੇ ਮਰਜ਼ੀ ਜਾਣ ਗੁਰੂ ਘਰ ਗੁਰੂ ਗ੍ਰੰਥ ਸਾਹਿਬ ਸਾਰੀ ਜਗ੍ਹਾ ਇੱਕੋ ਹੀ ਹੈ ਅਸੀਂ ਗੁਰੂ ਸਾਹਿਬ ਨੂੰ ਨਮਸਤਕ ਆ ਤੇ ਜਿਹੜੀ ਗੱਲ ਬੇਅਦਬੀ ਦੀ ਉਹਨਾਂ ਨੇ ਕੀਤੀ ਹੈ ਉਹ ਸਹੀ ਹੈ ਉਹ ਹੋਣੀ ਵੀ ਚਾਹੀਦੀ ਹੈ ਅਸੀਂ ਉਸ ਦਿਨ ਤੋਂ ਹੀ ਕਹਿੰਦੇ ਆ ਰਹੇ ਜਿਸ ਦਿਨ ਦਾ ਹਾਈਕੋਰਟ ਦਾ ਫੈਸਲਾ ਉਹੀ ਮੁੱਖ ਮੰਤਰੀ ਸਾਹਿਬ ਨੇ ਆਖਿਆ ਵਾ ਕਿ ਬਖਸ਼ੇ ਨਹੀਂ ਜਾਣਗੇ ਤੇ ਚਾਹੇ ਜੋ ਮਰਜ਼ੀ ਹੋ ਜੇ ਉਹ ਚਾਹੇ ਹਾਈਕੋਰਟ ਪਹੁੰਚ ਗਿਆ ਚਾਹੇ ਸੀਬੀਆਈ ਦੀ ਇਨਕੁਆਇਰੀਆਂ ਚੱਲੀਆਂ ਹੋ ਰਹੀਆਂ ਨੇਗੀਆਂ ਆਉਣ ਵਾਲੇ ਦਿਨਾਂ 'ਚ ਇਹਦਾ ਦੁੱਧ ਦੁੱਧ ਪਾਣੀ ਪਾਣੀ ਹੋਊਗਾ ਬਲੀਵਾਲ ਜੀ ਠੀਕ ਹੈ ਮਾਲੀ ਸਾਹਿਬ ਸਰ ਸਿੱਧੂ ਸਾਹਿਬ ਦਾ ਇੱਕ ਬਿਆਨ ਆ ਉਹ ਕਹਿੰਦੇ ਬੇਅਦਬੀ ਸਾਜ਼ਿਸ਼ ਨੂੰ ਬੇਨਕਾਬ ਕਰਨਾ ਆ ਸਰ ਸਿੱਧੂ ਸਾਹਿਬ ਸਾਜ਼ਿਸ਼ ਨੂੰ ਬੇਨਕਾਬ ਉੱਥੇ ਜਾ ਕੇ ਕਿਵੇਂ ਕਰਿਆ ਹੈ ਸਰ ਮਾਲੀ ਸਾਹਿਬ ਇਹ ਥੋੜ੍ਹਾ ਸਮਝਾ ਦਿਓ ਸਰ ਉਸ ਤੋਂ ਬਾਅਦ ਤੁਸੀਂ ਆਪਣੀ ਟਿੱਪਣੀ ਦੇ ਦਿਓ ਜਿਹੜੀ ਦੇਣੀ ਹੈ ਪਹਿਲੀ ਗੱਲ ਤਾਂ ਇਹ ਹੈ ਜੀ ਨਵਜੋਤ ਸਿੰਘ ਸਿੱਧੂ ਨਾ ਉੱਥੇ ਵਿਸਾਖੀ ਕਰਕੇ ਗਏ ਨੇ ਨਾ ਕਿਸੇ ਹੋਰ ਧਾਰਮਿਕ ਸ਼ਰਧਾ ਕਰਕੇ ਗਏ ਨੇ ਉਹ ਇੱਕ ਮੁੱਦਾ ਉਸ ਮੁੱਦੇ ਤੇ ਲੋਕਾਂ ਦਾ ਧਿਆਨ ਫੋਕਸ ਹੋਇਆ ਹੋਇਆ ਉਸ ਮੁੱਦੇ ਬਾਰੇ ਉਹ ਪਹਿਲੀ ਵਾਰ ਨਹੀਂ ਬੋਲੇ ਜਿੱਥੋਂ ਪੰਗਾ ਪਿਆ ਸੀ ਯਾਦ ਕਰੋ ਬਠਿੰਡੇ ਦੀ ਸਟੇਜ ਅਮਰਿੰਦਰ ਸਿੰਘ ਦੀ ਹਾਜ਼ਰੀ ਦੇ ਵਿੱਚ ਬੇਨਕਾਬ ਕਰਨਾ ਹੈ ਮੈਂ ਸਰ ਉਹ ਕਿਵੇਂ ਬੇਨਕਾਬ ਕਰਨਾ ਹੈ ਮੈਨੂੰ ਸਮਝਾ ਦੋ ਸਰ ਆਪਦੇ ਆਪ ਚ ਇਹ ਕਹਿਣਾ ਕਿ ਇਹ ਬੇਅਦਬੀ ਦੀ ਸਾਜ਼ਿਸ਼ ਦਾ ਇਨਸਾਫ ਨਹੀਂ ਮਿਲਿਆ ਮਸਲਾ ਉੱਥੇ ਹੀ ਖੜਾ ਇਹ ਵੀ ਬੇਨਕਾਬ ਕਰਨੀ ਹੈ ਚਲੋ ਹੁਣ ਬੋਲੋ ਸਰ ਤੁਸੀਂ ਜਿਹੜੀ ਗੱਲ ਕਹਿ ਰਹੇ ਸੀ ਬੋਲੋ ਜਿਹੜੀ ਜਾਂਚ ਰਿਪੋਰਟ ਆਈ ਆ ਉਹ ਤੇ ਡਿਸਕਸ਼ਨ ਹੋਵੇ ਮੇਰੇ ਹਿਸਾਬ ਨਾਲ ਉਹ ਜਾਂਚ ਰਿਪੋਰਟ ਪਹਿਲੀ ਜਨਤਕਾ ਕਮਰ ਵਿਜੇ ਪ੍ਰਤਾਪ ਨੂੰ ਮੈਂ ਸੁਣਿਆ ਜੇ ਉਹ ਚ ਲੋਕਾਂ ਦੀ ਕਚਹਿਰੀ ਚ ਡਿਸਕਸ਼ਨ ਦੀ ਮੰਗ ਕਰਦੇ ਆ ਇਹ ਆਪਦੇ ਆਪ ਸਾਜ਼ਿਸ਼ ਬੇਨਕਾਬ ਜੋ ਰਿਪੋਰਟ ਚ ਕੀਤੀ ਗਈ ਆ ਲੋਕਾਂ ਚ ਡਿਸਕਸ ਹੋਊ ਤੇ ਉਹਦਾ ਮਸਲਾ ਗਾਹ ਤੂੰ ਸਰ ਕਿੰਦੀ ਸਾਜ਼ਿਸ਼ ਬੇਨਕਾਬ ਕਰਨ ਪਹੁੰਚੇ ਉੱਥੇ ਕਿੰਦੀ ਸਾਜ਼ਿਸ਼ ਬੇਨਕਾਬ ਕਰਨ ਪਹੁੰਚੇ ਸਰ ਕਿਉਂਕਿ ਆਮ ਆਦਮੀ ਪਾਰਟੀ ਸਰ ਸ਼ੁਰੂ ਤੋਂ ਕਹਿ ਰਹੀ ਹੈ ਇਹ ਅਕਾਲੀ ਦਲ ਤੇ ਕਾਂਗਰਸ ਰਲੇ ਹੋਏ ਆ ਦੋ ਮਸਲੇ ਨੇ ਇੱਕ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਸਲਾ ਦੂਜਾ ਮਸਲਾ ਬਹਿਬਲ ਕਲਾਂ ਗੋਲੀ ਕਾਂਡ ਜਿਹਦੇ ਵਿੱਚ ਦੋ ਨੌਜਵਾਨ ਨੇ ਜਿਹੜੇ ਸ਼ਹੀਦ ਕੀਤੇ ਗਏ ਨੇ ਦੋਹਾਂ ਦੀ ਜਾਂਚ ਹੋਈ ਆ ਤੇ ਉਹਦੇ ਵਿੱਚ ਜਾਂਚ ਕਰਨ ਦੇ ਵਿੱਚ ਅਣਪਛਾਤੀ ਪੁਲਿਸ ਇਤਿਹਾਸ 'ਚ ਪਹਿਲੀ ਵਾਰ ਹੋਇਆ ਐਫ ਆਈ ਆਰ ਦਰਜ ਹੋਈ ਆ ਅਣਪਛਾਤੀ ਪੁਲਿਸ ਦੇ ਖਿਲਾਫ ਉਸ ਸਮੇਂ ਦੇ ਅਧਿਕਾਰੀ ਉਹਨਾਂ ਦੇ ਸਿਆਸੀ ਆਗੂ ਜਿਹੜੇ ਨੇ ਸਾਹਮਣੇ ਨਹੀਂ ਲੈ ਕੇ ਆ ਸਕੇ ਵੀ ਕੌਣ ਅਸਲ ਦੋਸ਼ੀ ਆ ਇਹਨੂੰ ਤੁਸੀਂ ਸਾਜ਼ਿਸ਼ ਕਹਿ ਲਓ ਮਿਲੀ ਭੁਗਤ ਕਹਿ ਲਓ ਕਿਉਂਕਿ ਨਾ ਤਾਂ ਉਦੋਂ ਗੱਲ ਨਿੱਤਰੀ ਆ ਹੁਣ ਜੇ ਗੱਲ ਨਿੱਤਰੀ ਆ ਉਹ ਰਿਪੋਰਟ ਰੱਦ ਕਰਤੀ ਇਹ ਗੱਲ ਸਾਜ਼ਿਸ਼ ਆ ਦੀ ਹੋਰ ਕੀ ਆ ਚਲੋ ਮਾਲੀ ਸਾਹਿਬ ਇੱਕ ਸਵਾਲ ਦਾ ਜਵਾਬ ਦੇ ਦਿਓ ਉਸ ਤੋਂ ਬਾਅਦ ਮੈਂ ਬ੍ਰੇਕ ਲੈਣੀ ਆ ਬ੍ਰੇਕ ਤੋਂ ਵਾਪਸ ਆਊਂਗਾ ਮਾਲੀ ਸਾਹਿਬ ਨਵਜੋਤ ਸਿੰਘ ਸਿੱਧੂ ਨੂੰ ਕੁਝ ਲੋਕ ਕਹਿ ਰਹੇ ਆ ਸਿਆਸੀ ਸਟੰਟ ਕਰਨ ਗਏ ਸੀ ਤੁਸੀਂ ਸਹਿਮਤ ਹੋ ਇਸ ਨਾਲ ਪਹਿਲੀ ਗੱਲ ਸਿਆਸਤ ਕੋਈ ਇਹ ਦਾਲਪੁਰ ਜੀ ਆ ਵੀ ਉਹ ਖਾਣੀ ਆ ਹਰ ਇੱਕ ਥਾਂ ਤੇ ਸਿਆਸਤ ਆ ਸਿਆਸਤ ਕਰਨੀ ਕੋਈ ਮਾੜੀ ਗੱਲ ਨਹੀਂ ਸਿਆਸਤ ਕੀ ਤੁਸੀਂ ਲੋਕਾਂ ਦੇ ਹਿੱਤਾਂ ਲਈ ਕਰਦੇ ਹੋ ਇਨਸਾਫ ਲਈ ਕਰਦੇ ਹੋ ਜਾਂ ਧੱਕੇ ਦਾ ਜ਼ੁਲਮ ਦੇ ਖਿਲਾਫ ਹੀ ਕਰਦੇ ਹੋ ਸਿਆਸਤ ਹਰ ਇੱਕ ਗੱਲ ਲਈ ਫੈਸਲਾ ਕੁਨ ਹੁੰਦੀ ਆ ਆਪਦੇ ਆਪ ਸਿਆਸਤ ਕੋਈ ਮਾੜੀ ਗੱਲ ਨਹੀਂ ਬੇਅਦਬੀ ਦੇ ਮਾਮਲੇ ਨੂੰ ਇਨਸਾਫ ਤੱਕ ਲਿਜਾਣ ਲਈ ਸਿਆਸਤ ਕਰਨੀ ਬਹੁਤ ਚੰਗੀ ਗੱਲ ਆ ਸਿੱਧੂ ਸਾਹਿਬ ਕੌਮ ਲਈ ਗਏ ਸੀ ਕੁਰਸੀ ਲਗਾਏ ਸੀ
ਇੱਕ ਮਸਲੇ ਤੇ ਗਏ ਨੇ ਉਹ ਸਿਆਸੀ ਆਗੂ ਨੇ ਉਹਨਾਂ ਦੇ ਆਪਣੇ ਅੱਡ ਵਿਚਾਰ ਨੇ ਜਿਹੜੇ ਉਹਨਾਂ ਦੇ ਵਿਚਾਰ ਨੇ ਉਹਨਾਂ ਬਾਰੇ ਕਿਸੇ ਦਾ ਕੀ ਰਵੱਈਆ ਉਹ ਦੇਖ ਲਓ ਤੁਸੀਂ ਕੌਮ ਲਈ ਗਏ ਮਾਲੀ ਸਾਹਿਬ ਕੌਮ ਲਈ ਗਏ ਸੀ ਜਾਂ ਕੁਰਸੀ ਲਈ ਗਏ ਸੀ ਉੱਥੇ ਹਾਂਜੀ ਕੌਮ ਲਈ ਗਏ ਸੀ ਜਾਂ ਕੁਰਸੀ ਲਈ ਗਏ ਸੀ ਬਰਗਾੜੀ ਬਾਨੇ ਸਿੱਧੂ ਦੇ ਕੀ ਨੇ ਨਿਸ਼ਾਨੇ ਇਹਨਾਂ ਨਿਸ਼ਾਨਿਆਂ ਦੇ ਵਿਚਾਲੇ ਕੈਪਟਨ ਅਮਰਿੰਦਰ ਸਿੰਘ ਤੇ ਸੁਖਬੀਰ ਸਿੰਘ ਬਾਦਲ ਪ੍ਰਕਾਸ਼ ਸਿੰਘ ਬਾਦਲ ਇਹ ਇਸ ਮੁੱਦੇ ਤੇ ਕੀ ਕਹਿਣਗੇ ਸਵਾਲ ਇਹੀ ਆ ਵਾਪਸ ਆ ਰਿਹਾ ਕੈਪਟਨ ਅੱਗੇ ਝੋਲੀ ਕੱਢਣ ਵਾਲੇ ਸਿੱਧੂ ਬੁਰਜ ਜਵਾਹਰ ਸਿੰਘ ਵਾਲਾ ਚੋ ਬੇਅਦਬੀ ਤੇ ਕਿਹੜੀ ਰਿਪੋਰਟ ਲੈਣ ਗਏ ਸੀਗੇ ਕਲੀਅਰ ਸਾਹਿਬ ਤੁਹਾਡੀ ਪਾਰਟੀ ਦੇ ਲੀਡਰ ਕੋਈ ਬੋਲਣਗੇ ਇਹਨਾਂ ਤੇ ਕਿ ਨਹੀਂ ਬੋਲਣੇ ਸਿੱਧੂ ਸਾਹਿਬ ਬਿਲਕੁਲ ਮੈਂ ਤਾਂ ਦੋ ਚਾਰ ਗੱਲਾਂ ਪੁੱਛਣੀਆਂ ਚਾਹੁੰਦਾ ਜੀ ਨਵਜੋਤ ਸਿੰਘ ਸਿੱਧੂ ਸਾਹਿਬ ਤੋਂ ਕਿ ਅੱਜ ਤਾਂ ਉਹਨਾਂ ਨੂੰ ਯਾਦ ਆ ਗਿਆ ਜਦੋਂ ਇਹ ਰਿਪੋਰਟ ਹਾਈ ਕੋਰਟ ਨੇ ਰੱਦ ਕਰਤੀ ਤਾਂ ਮੇਰਾ ਪਹਿਲਾ ਸਵਾਲ ਇਹ ਹੈ ਕਿ ਉਹਨਾਂ ਦਾ ਆਪਣਾ ਲੜਕਾ ਕਰਨ ਸਿੱਧੂ ਪੰਜਾਬ ਐਡਵੋਕੇਟ ਜਨਰਲ ਆਫਿਸ ਦਾ ਬਹੁਤ ਦੇਰ ਮੈਂਬਰ ਰਿਹਾ ਅਤੁਲ ਨੰਦਾ ਜੀ ਦਾ ਜੂਨੀਅਰ ਹੈ ਉਹ ਹੁਣ ਥੋੜ੍ਹੀ ਦੇਰ ਪਹਿਲਾਂ ਤੱਕ ਮੈਨੂੰ ਲੱਗਦਾ ਪਤਾ ਨਹੀਂ ਹੁਣ ਹਾਈ ਕੋਰਟ ਆਉਂਦਾ ਕਿ ਨਹੀਂ ਆਉਂਦਾ ਅਤੁਲ ਨੰਦਾ ਜਿਹੜੇ ਪੰਜਾਬ ਦੇ AG ਉਹਨਾਂ ਦਾ ਜੂਨੀਅਰ ਰਿਹਾ ਕਰਨ ਸਿੱਧੂ ਸੋ ਅਗਰ ਤੁਸੀਂ ਉਸ ਟੀਮ ਦੇ ਮੈਂਬਰ ਰਹੇ ਹੋ ਕਲੀਅਰ ਸਾਹਿਬ ਮੇਰੀ ਕਲੀਅਰ ਸਾਹਿਬ ਤੁਸੀਂ ਗੱਲ ਕਰ ਲਈ ਹੋਣਾ ਸਰ ਮੈਂ ਤੁਹਾਨੂੰ ਰੋਕਦਾ ਥੋੜ੍ਹੀ ਹੈ ਕਲੀਅਰ ਸਾਹਿਬ ਮੈਂ ਸਵਾਲ ਕੀਤਾ ਹੁੰਦਾ ਜਵਾਬ ਦੇ ਦਿਓ ਨਾ ਪਹਿਲਾਂ ਸਰ ਉਹਨਾਂ ਨੇ ਸਵਾਲ ਤੁਹਾਨੂੰ ਕੀਤਾ ਤੁਸੀਂ ਉਲਟਾ ਸਵਾਲ ਕਰਨ ਲੱਗ ਪਏ ਸਰ ਮੈਂ ਸਵਾਲ ਕਰੂੰਗਾ ਜੀ ਸਰ ਜਵਾਬ ਪਹਿਲਾਂ ਜਵਾਬ ਦੇ ਦਿਓ ਨਾ ਉਸ ਤੋਂ ਬਾਅਦ ਸਵਾਲ ਕਰ ਲਈਓ ਨਾ ਸਰ ਮੈਨੂੰ ਨਵਜੋਤ ਹੋਰ ਮਨਾ ਕਰਦਾ ਤੁਹਾਨੂੰ ਸਵਾਲ ਕਰਨ ਤੋਂ ਨਵਜੋਤ ਸਿੱਧੂ ਸਾਹਿਬ ਇੱਕ ਗੱਲ ਦੱਸਣ ਸਰ ਤੁਸੀਂ ਫੇਰ ਸਵਾਲ ਕਰ ਰਹੇ ਹੋ ਸਰ ਇੱਕ ਮਿੰਟ ਕਲੀਅਰ ਸਾਹਿਬ ਇੱਕ ਮਿੰਟ ਪਲੀਜ਼ ਇਦਾਂ ਨਾ ਕਰੋ ਸਰ ਕਲੀਅਰ ਸਾਹਿਬ ਨਹੀਂ ਕਲੀਅਰ ਸਾਹਿਬ ਇਦਾਂ ਨਹੀਂ ਇਦਾਂ ਕਿਉਂ ਤੁਹਾਡੇ ਬਤਾ ਦੇ ਥੋੜਾ ਕਲੀਅਰ ਸਾਹਿਬ ਨਹੀਂ ਤੁਹਾਡੇ ਬਤਾ ਦੇ ਮੈਂ ਆਪਣੀ ਪਾਰਟੀ ਕਲੀਅਰ ਸਾਹਿਬ ਤੁਸੀਂ ਪਾਰਟੀ ਦਾ ਪਾ ਕੇ ਰੱਖੋ ਨਾ ਸਰ ਤੁਸੀਂ ਤਾਂ ਸਵਾਲ ਕਰਨ ਲੱਗ ਪਏ ਤੁਸੀਂ ਇੱਥੇ ਸਵਾਲ ਹੀ ਕਰਨੇ ਜੀ ਤੁਸੀਂ ਕਿਹਾ ਕਿ ਤੁਸੀਂ ਮੈਨੂੰ ਸਿੱਧਾ ਪੁੱਛਿਆ ਕਿ ਪਾਰਟੀ ਬੋਲੂਗੀ ਤਾਂ ਬੋਲ ਹੀ ਰਹੇ ਸਰ ਮੈਂ ਤੁਹਾਨੂੰ ਸਵਾਲ ਇਹ ਕੀਤਾ ਵੀ ਤੁਹਾਡੇ ਤੇ ਉਹ ਦੋਸ਼ ਲਾ ਰਿਹਾ ਤੁਸੀਂ ਜਵਾਬ ਕੀ ਦੋਗੇ ਮੈਂ ਸਿੱਧਾ ਸਵਾਲ ਕਰ ਰਿਹਾ ਦੋਸ਼ ਲਾਉਣ ਵਾਲਾ ਨਵਜੋਤ ਸਿੱਧੂ ਕੌਣ ਹੈ ਜੀ ਸਾਢੇ 4 ਸਾਲ ਤੋਂ ਜਿਸ ਪਾਰਟੀ ਦੇ ਵਿੱਚ ਉਹ ਕੁਰਸੀ ਦੀ ਲੜਾਈ ਲੜ ਰਹੇ ਨੇ ਸਾਢੇ 4 ਸਾਲ ਤੋਂ ਡਿਪਟੀ ਮੁੱਖ ਮੰਤਰੀ ਬਣਨ ਦੀ ਲੜਾਈ ਲੜ ਰਹੇ ਨੇ ਉਸੇ ਕਾਂਗਰਸ 'ਚ ਨੇ ਜਿਨੇ ਕਿ ਸਿੱਖਾਂ ਦੇ 84 ਦੇ ਵਿੱਚ ਚਾਹੇ ਹਰਿਮੰਦਰ ਸਾਹਿਬ ਤੇ ਅਟੈਕ ਹੋਵੇ ਚਾਹੇ ਦਿੱਲੀ ਦੀਆਂ ਸੜਕਾਂ ਤੇ ਸਿੱਖ ਸਾੜੇ ਹੋਣ ਉਸ ਪਾਰਟੀ ਦੇ ਮੈਂਬਰ ਨੇ ਉਹ ਸਾਡੇ ਤੇ ਸਵਾਲ ਕਰਨਗੇ ਮੈਂ ਤਾਂ ਇਹ ਕਹਿਣਾ ਕਿ ਸਾਢੇ 4 ਸਾਲ ਤੋਂ ਨਵਜੋਤ ਸਿੱਧੂ ਨੇ ਕੀ ਕੀਤਾ ਅੱਜ ਆ ਕੇ ਜਦੋਂ ਹਾਈ ਕੋਰਟ ਨੇ ਰਿਪੋਰਟ ਰੱਦ ਕਰਤੀ ਪ੍ਰਸ਼ਾਂਤ ਕਿਸ਼ੋਰ ਨੇ ਨਵਜੋਤ ਸਿੱਧੂ ਨੂੰ ਮੂਹਰੇ ਰੱਖਤਾ ਕਿ ਹੁਣ ਰਿਪੋਰਟ ਤਾਂ ਰੱਦ ਹੋ ਗਈ ਰੱਦ ਹੋਈ ਰਿਪੋਰਟ ਨੂੰ ਜਨਤਕ ਕਰ ਦਿਓ ਮੈਂ ਤਾਂ ਕਹਿਣਾ ਕਰ ਦਿਓ ਠੀਕ ਰੱਦ ਹੋਈ ਜਿਹੜੀ ਹਾਈ ਕੋਰਟ ਤੋਂ ਰੱਦ ਹੈ ਉਹਨੂੰ ਜਨਤਕ ਕਰਨੀ ਹੈ ਕਰ ਦਿਓ ਪਰ ਇਸ ਗੱਲ ਦਾ ਜਵਾਬ ਜ਼ਰੂਰ ਦੇਣ ਕਿ ਜਦੋਂ ਆਪਦਾ ਬੇਟਾ AG ਆਫਿਸ ਦੇ ਵਿੱਚ ਹੈ ਇਹ ਸਵਾਲ ਪਹਿਲਾਂ ਕਿਉਂ ਨਹੀਂ ਚੱਕਿਆ ਗਿਆ ਕਿ ਜੀ ਇਹ ਜਿਹੜੀ ਇਹ ਰਿਪੋਰਟ ਉੱਥੇ ਆਈ ਹੈ ਜਾਂ ਇਹਦੀ ਚਾਰਾਜੋਈ ਫਿਰ ਉਸ ਟਾਈਮ ਫੋਲੋ ਅਪ ਕਿਉਂ ਨਹੀਂ ਲਿਆ ਗਿਆ ਅੱਜ ਜਦੋਂ ਰੱਦ ਹੋ ਗਈ ਰੱਦ ਹੋਈ ਤੋਂ ਬਾਅਦ ਕਿਉਂ ਬਾਹਰ ਨਿਕਲੇ ਠੀਕ ਹੈ ਕਲੀਅਰ ਸਾਹਿਬ ਜੇ ਕਾਂਗਰਸ ਨੇ 84 ਨਸਲ ਕੁਸ਼ੀ ਦੇ ਵਿੱਚ ਸਭ ਕੁਝ ਕੀਤਾ ਕਿ ਤੁਹਾਡੇ ਤੇ ਸਵਾਲ ਚੁੱਕਣੇ ਬੰਦ ਕਰ ਦਈਏ ਅਸੀਂ ਸਾਡੇ ਤੇ ਸਵਾਲ ਚੁੱਕਣ ਦੀ ਗੱਲ ਨਹੀਂ ਜੀ ਸਵਾਲ ਵਿਰੋਧੀ ਹੈ ਵਿਰੋਧੀ ਨੇ ਸਵਾਲ ਚੁੱਕਣਾ ਹੈ ਪਰ ਪਹਿਲਾਂ ਆਪਣੀ ਕਾਰਗੁਜ਼ਾਰੀ ਤਾਂ ਦੱਸਣ ਨਾ ਸਾਢੇ 4 ਸਾਲ ਤੋਂ ਤੁਸੀਂ ਕੁਰਸੀ ਦੀ ਲੜਾਈ ਪਿੱਛੇ ਪੰਜਾਬ ਦਾ ਕਿਹੜਾ ਮਸਲਾ ਉਠਾਤਾ ਜੀ ਇਹ ਬਰਗਾੜੀ ਬਹਿਬਲ ਕਲਾਂ ਦੀ ਅੱਜ ਗੱਲ ਕਰਦੇ ਨੇ ਅੱਜ ਤੋਂ ਮਹੀਨਾ ਪਹਿਲਾਂ ਜਦੋਂ ਪ੍ਰੈਸ ਕਾਨਫਰੰਸ ਕਰਨ ਗਏ ਨੇ ਪੰਜਾਬ ਭਵਨ ਉਦੋਂ ਇਹ ਗੱਲ ਕੀਤੀ ਨਹੀਂ ਕੀਤੀ ਸੋ ਹਰ ਮੁੱਦੇ ਤੇ ਜਦੋਂ ਇਹਨਾਂ ਨੂੰ ਲੱਗਦਾ ਕਿ ਪੋਲੀਟੀਕਲੀ ਜੋ ਸੂਟ ਕਰਦਾ ਉਹ ਬਿਆਨਬਾਜ਼ੀ ਕਰਦੇ ਨੇ ਪੰਜਾਬ ਦੇ ਹਿੱਤਾਂ ਦੀ ਕੋਈ ਗੱਲ ਨਹੀਂ ਹੈਗੀ ਕਲੀਅਰ ਸਾਹਿਬ ਉਹਨਾਂ ਦਾ ਬੇਟਾ AG ਆਫਿਸ ਰਿਹਾ ਬਿਲਕੁਲ ਅਪੁਆਇੰਟਡ ਕਰਨ ਸਿੱਧੂ AG ਆਫਿਸ ਦੇ ਵਿੱਚ ਅਪੁਆਇੰਟ ਰਿਹਾ ਜੀ ਬਾਅਦ ਦੇ ਵਿੱਚ ਮੈਂ ਦੱਸ ਦਿੰਦਾ ਉਹਦਾ ਲਿਆ ਸੀ ਮੈਂ ਦੱਸ ਦਿੰਦਾ ਬਾਅਦ ਦੇ ਵਿੱਚ ਜਦੋਂ ਰੌਲਾ ਪੈ ਗਿਆ ਉਹਨਾਂ ਦੇ ਬੇਟੇ ਦੀ ਬਕਾਇਦਾ ਡਿਊਟੀਆਂ ਲੱਗਦੀਆਂ ਰਹੀਆਂ ਮੈਂ ਡਿਊਟੀ ਰੋਸਟਰ ਭੇਜ ਦੂੰਗਾ ਜਦੋਂ ਰੌਲਾ ਪਿਆ ਫਿਰ ਉਹਨੇ ਰਿਜ਼ਾਈਨ ਕੀਤਾ ਬਾਅਦ ਦੇ ਵਿੱਚ ਠੀਕ ਹੈ ਕਿਹੜੇ ਅਹੁਦੇ ਤੇ ਰਹੇ ਆ ਪਤਾ ਕੁਝ ਅਸਿਸਟੈਂਟ ਐਡਵੋਕੇਟ ਜਨਰਲ ਰਹੇ ਜੀ ਪੰਜਾਬ ਦੇ ਅਸਿਸਟੈਂਟ ਐਡਵੋਕੇਟ ਜਨਰਲ ਹਾਂਜੀ ਠੀਕ ਹੈ ਕਿਉਂਕਿ ਤੁਸੀਂ ਖੁਦ ਵੀ ਇਹਨਾਂ ਅਹੁਦਿਆਂ ਤੇ ਰਹੇ ਹੋ ਨਾ ਬਣਾਵਾਲੀ ਜੀ ਆਮ ਆਦਮੀ ਪਾਰਟੀ ਨਵਜੋਤ ਸਿੰਘ ਸਿੱਧੂ ਦੇ ਇਸ ਮੁੱਦੇ ਨੂੰ ਚੁੱਕਣ ਤੇ ਕੀ ਲੱਗਦਾ ਦੇਖੋ ਜੀ ਇਹ ਅੱਜ ਦਾ ਵਿਸ਼ਾ ਨੇ ਜਿੱਦੇ ਜਸਟਿਸ ਰਣਜੀਤ ਸਿੰਘ ਦੀ ਰਿਪੋਰਟ ਵਿਧਾਨ ਸਭਾ ਦੇ ਵਿੱਚ ਪੇਸ਼ ਹੋਈ ਸੀ ਉਸ ਦਿਨ ਜਿਸ ਤਰ੍ਹਾਂ ਮੈਂ ਇਕੱਲੇ ਨਵਜੋਤ ਸਿੱਧੂ ਨੇ ਤ੍ਰਿਪਤ ਰਜਿੰਦਰ ਬਾਜਵਾ ਜੀ ਸੁਖਵਿੰਦਰ ਸੁੱਖੀ ਰੰਧਾਵਾ ਜੀ ਝੋਲੀ ਅੱਡ ਅੱਡ ਕੇ ਕੈਪਟਨ ਅੱਗੇ ਫਰਿਆਦ ਕਰ ਰਹੇ ਕਿ ਇਨਸਾਫ਼ ਦੇ ਦਿਓ ਉਸੇ ਦਿਨ ਤੋਂ ਪਤਾ ਸੀ ਕਿ ਕੈਪਟਨ ਅਮਰਿੰਦਰ ਸਿੰਘ ਨੇ ਇਨਸਾਫ਼ ਨਹੀਂ ਦੇਣਾ ਇਹ ਇਕੱਲੇ ਨਵਜੋਤ ਸਿੱਧੂ ਦੀ ਨਹੀਂ ਤੁਸੀਂ ਰਾਜਾ ਬੜਿੰਗ ਦੇ ਬਿਆਨ ਸੁਣ ਲਓ ਬਣਾਵਾਲੀ ਜੀ ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚਦੀ ਪਈ ਹੈ ਬਣਾਵਾਲੀ ਜੀ ਆਪਾਂ ਅੱਜ ਤੋਂ ਸ਼ੁਰੂ ਕਿਉਂ ਨਹੀਂ ਕਰਦੇ ਸਰ ਆਪਾਂ ਪਿੱਛੇ ਕੋ ਚਲੇ ਜਾਂਦੇ ਹਾਂ ਤੁਹਾਨੂੰ ਇਹ ਨਵਜੋਤ ਸਿੰਘ ਸਿੱਧੂ ਨੂੰ ਆਮ ਆਦਮੀ ਪਾਰਟੀ ਕਿਤੇ ਵੱਡਾ ਨਾ ਕਰ ਲਵੇ ਸਰ ਨਵਜੋਤ ਸਿੰਘ ਸਿੱਧੂ ਦਾ ਸਵਾਲ ਹੈ ਤੁਸੀਂ ਨਹੀਂ ਚਲੇ ਗਏ ਉੱਥੇ
केपी सिंह जी असि तो यह कहना चाहते हैं कि नवजोत सिंह सिद्धू जी अज नहीं गए तो विधानसभा भी डाउट पेश करी जाते कि इंसाफ दे झोली हटनी पैगी कि एक आप अज क्यों गए सर बनावाली जी अज क्यों गए विधानसभा झोली हटी सी ना अज क्यों गए मैं तो यह सवाल कर रहा अज इसे लिए गए कि अमरिंदर सिंह ते बादल परिवार रले हुए है जो उन्होंने बठिंडे की इलेक्शन च भी किया सीधे तौर पर कह के आया कि इंसाफ नहीं मिले तो मतलब कि कैप्टन अमरिंदर ने इंसाफ नहीं दिता बादल परिवार ना रल के सारा यह आपस के खेड खेडा जा रहा है इसे करके जिमें सिटी घोटाले के केस वापस ले सी बादल परिवार ने कैप्टन अमरिंदर सिंह ने चोणों के मौके आके इन्हों आपद ने बरी करने की कोशिश की उन्होंने स्पष्ट किया कि दोनों परिवार रले हुए हैं उस गल से फोकस करने वास्ते अज प्रगाड़ी गए ने जाके उन्होंने संदेश दिता कि पंजाब के लोगों को दस्या कि दोनों परिवार रले हुए तो इतना इंसाफ नहीं मिलना बनावाली जी इहदा मतलब मान के चलिए नवजोत सिंह सिद्धू ने आम आदमी पार्टी की लाइन है जी ड्रॉ की हुई है उसनों टो किया नवजोत सिंह सिद्धू ने यही कहना चाह रहे हो असं यह नहीं कहना चाहिए जो सच है गा आम आदमी पार्टी भी सच बोल रही है नवजोत सिद्धू ने भी सच बोलिया गा जो सच है सारे लोगों के सामने आम पब्लिक को पता कि क्यों ये केस जिहड़ा जाके अतुल नंदा जी है जिहड़े एडवोकेट जनरल है वह कहिंदा पहला केस हारे आगे जदों तो इन्होंने अपना दिनकर गुप्ता जी का डीजीपी का केस से पी चिदंबरम वर्गे वकील ले आंदे बहुत वे को पड़ते है जेडे पता के सामने आ जाएंगे दोनों राजनीतिक दलों के मुखियों पार्टी प्लेटफॉर्म से नवजोत सिंह सिद्धू की आवाज नहीं सुनी जा रही इस करके नवजोत सिंह सिद्धू उ जाना पै रहा एक सवाल होर है कैप्टन अमरिंदर सिंह मीटिंग हुई उन्होंने गल नहीं बनी इसलिए नवजोत सिंह सिद्धू लग्या कि मुद्दा चकीये घेर लीए कैप्टन अमरिंदर सिंह भी बादल परिवार को भी बलीवाल जी बलीवाल जी तुसी म्यूट कर लेने आदे आपनु जी मैं एक बेनती कर रहा पार्टी प्लेटफॉर्म ते तीन जगह हुंदियां जिथे साडे गल रखी जा सकती है पार्टी दे प्रधान साहब पार्टी दे जनरल सैकटरी इंचार्ज ने जो हरीश रावत जी ओ या कैप्टन अमरिंदर सिंह जो मुख्यमंत्री ने जिथे पंजाब दे मुद्दे डिस्कस आउट हुंदे ने सो जिथे कैप्टन अमरिंदर सिंह नूं भी नवजोत सिद्धू मिले ने इंचार्ज साहब नूं भी मिले ते अपने जाखड़ साहब नाल उन्हां दी रूटीन मैटर ते गल्लां हुंदियां रहिंदियां सो इह गल तां है नहीं कि पार्टी प्लेटफॉर्म ते उन्हां दी गल नहीं सुनी जांदी इसे करके साडी टीम दे स्टार प्रचारक भी ने सो गल्लां हैगियां ने उन्होंने गल रखी अज जिहड़ी लोकेशन है मैं तां कह रहा कि लोकेशन अलग अलग जगह जिथे बंदे दा जी करदा उत्थे गुरु साहब नूं नमस्तक होण जांदा वा सो अज उत्थे गए ने उन्होंने गल रखी है बिल्कुल वाजिब मंग हैगी है पंजाब दे कल्ले कल्ले सिख दी जिन्ने मेरे चारों भाईचारे पंजो आपां बैठे हैं ये सारे जाने चाहते हैं कि गुरु साहब की बेअदबी हुई है उहदा इंसाफ मिलना चाहिए जिहड़ा दोषी है उहनूं चक्के अंदर कर देना चाहिए बलीवाल जी बलीवाल जी एक मिनट प्लीज सर बलीवाल जी तुसीं ऐं गल करदे पए हो जिवें तुसीं पंजाब दे आम लोगों विच शामिल हो जिहड़े पंजाब दे आम लोग सवाल करते पे है वह सवाल तुसीं दोहरा रहे हो सर इत्थे बैठे तुसीं सरकार चों बलीवाल जी सरकार वांगू जवाब क्यों नहीं दे पा रहे कि नवजोत सिंह सिद्धू ने तुहानूं फसाया सारिआं नूं नहीं कोई फसाया नहीं सरकार कोई जवाब दे रहा जी गल ये है कि एक हाई कोर्ट की टिप्पणी आई है हाई कोर्ट ने सिट नूं रद्द करन दी गल आखी है और ते कैप्टन अमरिंदर सिंह हुणां ने आपदी स्टेटमेंट देती है कि असीं सुप्रीम कोर्ट च जाके चैलेंज भी करांगे जिहड़ा उहदा डिटेल्ड ऑर्डर आ उह मिलिया हैगा हजे ते उहदीआं घोखां कीतीआं जा रहीआं उस ते जो कमेंट होणगे मैं एक बड़ी सिद्धी जी गल कह रहा कि हरेक पंजाबी दी हरेक गुरु साहब नूं मन्नण वाले लोग दी इह गल है कि जिहड़ी बेअदबी होई है चाहे उह कलेर साहब ने इह भी कहणगे जो बेअदबी होई है उहदा जिहड़ा भी दोषी आ उहनूं फड़ के अंदर करना चाहीदा इह पहुंच जांदे आ 84 ते इह बाकी जगह ते पहुंच जांदे आ ते जिहड़ी हुण तुहाडे राज दे विच जे गुरु साहब दी बेअदबी होई है तां दोषी भी तुसीं हो रोक हथ बन्ने हुए
ਹੁਣ ਹਾਈ ਕੋਰਟ ਨੇ ਰੋਕਿਆ ਪਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਕੇ ਰਹੂਗਾ ਇਸੇ ਲਈ ਕੈਪਟਨ ਅਮਰਿੰਦਰ ਸਿੰਘ ਨੇ ਦੋ ਅਫਸਰਾਂ ਦੇ ਨਾਮ ਵੀ ਲਏ ਆ ਉਸ ਦਿਨ ਜਿਹੜੇ ਗਗਨਦੀਪ ਬਰਾੜ ਤੇ ਗੁਰਚਰਨ ਸਿੰਘ ਸੀਗੇ ਸੀਐਮ ਸਾਹਿਬ ਦੇ ਉਸ ਵੇਲੇ ਦੇ ਮੁੱਖ ਮੰਤਰੀ ਬਾਦਲ ਦੇ ਉਹਨਾਂ ਦੇ ਨਾਮ ਉਹਨਾਂ ਦੇ ਨੰਬਰ ਦੇਣ ਤੱਕ ਕੀਤੇ ਗਏ ਡਿਟੇਲਡ ਵਾਈਜ਼ ਗੱਲ ਹੋਈ ਹੈ ਤੇ ਇਹਨਾਂ ਨੇ ਲੋਕਾਂ ਦੇ ਕਹਿਣ ਦੇ ਉੱਪਰ ਉਹ ਹਮਲੇ ਹੋਏ ਨੇ ਸੁਮੇਧ ਸੈਣੀ ਨੂੰ ਕੋਈ ਹੱਥ ਲਾ ਸਕਦਾ ਸੀਗਾ ਸੁਮੇਧ ਸੈਣੀ ਵਰਗੇ ਨੂੰ ਚੱਕ ਕੇ ਇਸ ਚੀਜ਼ ਤੇ ਰਜਿਸਟਰ ਕੀਤਾ ਕੋਈ ਆਈ ਜੀ ਸੁਣਿਆ ਸੀ ਅੱਜ ਤੱਕ ਉਮਰਾ ਨੰਗਲ ਹੁਣੀ ਉਹਦੇ ਨਾਲ ਅਟੈਚ ਕੀਤੇ ਗਏ ਨੇ ਸੋ ਜਿਹੜਾ ਕਾਨੂੰਨ ਦਾ ਪੱਖ ਹੈ ਕਾਨੂੰਨ ਦੇ ਹਿਸਾਬ ਨਾਲ ਹੀ ਚੱਲਣਾ ਤੇ ਕਾਨੂੰਨ ਦੇ ਹਿਸਾਬ ਦੇ ਉਹਦੀ ਲਾਈਟ ਦੇ ਵਿੱਚ ਇਸ ਚੀਜ਼ਾਂ ਦੇ ਉੱਪਰ ਐਕਸ਼ਨ ਹੁੰਦੇ ਆ ਤੇ ਸਾਡੀ ਸਾਰਿਆਂ ਦੀ ਅਰਦਾਸ ਹੈ ਵਿਸਾਖੀ ਦਾ ਦਿਹਾੜਾ ਵਾ ਜਿਹੜੇ ਵੀ ਗੁਰੂ ਸਾਹਿਬ ਦੇ ਦੋਸ਼ੀ ਨੇ ਉਹ ਜਲਦ ਤੋਂ ਜਲਦ ਅੰਦਰ ਹੋਣੇ ਚਾਹੀਦੇ ਨੇ ਠੀਕ ਹੈ ਇੱਕ ਛੋਟਾ ਜਿਹਾ ਹੋਰ ਬ੍ਰੇਕ ਲਵਾਂਗੇ ਬ੍ਰੇਕ ਤੋਂ ਵਾਪਸ ਆਵਾਂਗੇ ਨਵਜੋਤ ਸਿੰਘ ਸਿੱਧੂ ਨੂੰ ਕਿਉਂ ਜ਼ਰੂਰਤ ਪੈ ਗਈ ਹੈ ਉੱਥੇ ਜਾਣ ਦੀ ਸਵਾਲ ਇਹ ਲਗਾਤਾਰ ਪੁੱਛਿਆ ਜਾ ਰਿਹਾ ਪਰ ਇਸ ਸਵਾਲ ਦੇ ਵਿਚਾਲੇ ਕੀ ਬੇਅਦਬੀ ਦੇ ਮੁੱਦੇ 'ਤੇ ਨਵਜੋਤ ਸਿੰਘ ਸਿੱਧੂ ਧਿਆਨ ਕੇਂਦਰ ਦੁਬਾਰਾ ਕਰਵਾ ਸਕਦੇ ਹੈ ਫੋਕਸ ਦੁਬਾਰਾ ਇਸ 'ਤੇ ਲਿਆ ਸਕਦੇ ਹੈ ਬਹੁਤ ਸਾਰੇ ਸਵਾਲ ਹੈ ਨਵਜੋਤ ਸਿੰਘ ਸਿੱਧੂ ਐਡੇ ਵੱਡੇ ਲੀਡਰ ਹੈ ਕਿ ਬਰਗਾੜੀ ਕਾਂਡ 'ਤੇ ਕੈਪਟਨ ਅਮਰਿੰਦਰ ਸਿੰਘ ਅਤੇ ਬਾਦਲ ਪਰਿਵਾਰ ਦਾ ਧਿਆਨ ਇਹਨਾਂ 'ਤੇ ਫੋਕਸ ਕਰਵਾਇਆ ਜਾਵੇ ਜਾਂ ਪੰਜਾਬ ਦੇ ਲੋਕਾਂ ਦਾ ਫੋਕਸ ਕਰਵਾਇਆ ਜਾਵੇ ਨਵਜੋਤ ਸਿੰਘ ਸਿੱਧੂ 'ਤੇ ਕਿਹੜੇ ਸਵਾਲ ਬਾਕੀ ਹੈ ਅਸੀਂ ਉਹ ਸਵਾਲ ਵੀ ਕਰ ਰਹੇ ਹਾਂ ਵਾਪਸ ਆ ਰਹੇ ਵੱਡਾ ਸਵਾਲ ਇੱਕੋ ਪੁੱਛ ਰਹੇ ਕੈਪਟਨ ਅੱਗੇ ਝੋਲੀ ਅੱਡਣ ਵਾਲੇ ਸਿੱਧੂ ਬੁਰਜ ਜਵਾਹਰ ਸਿੰਘ ਵਾਲਾ 'ਚੋਂ ਬੇਅਦਬੀ 'ਤੇ ਕਿਹੜੀ ਰਿਪੋਰਟ ਲੈਣ ਗਏ ਸੀ ਮਾਲੀ ਸਾਹਿਬ ਮਾਲੀ ਸਾਹਿਬ ਇਲਜ਼ਾਮ ਤਰਾਸ਼ੀਆਂ ਚੱਲੀ ਜਾਂਦੀਆਂ ਇਸ ਇਲਜ਼ਾਮ ਤਰਾਸ਼ੀਆਂ ਦੇ ਵਿਚਾਲੇ ਅਸੀਂ ਜਿਹੜੇ ਲੋਕ ਸਾਨੂੰ ਸੁਣਦੇ ਪਏ ਆ ਦੇਖਦੇ ਪਏ ਆ ਮਾਲੀ ਸਾਹਿਬ ਉਹਨਾਂ ਨੂੰ ਅਸੀਂ ਕੀ ਸਮਝਾਈਏ ਕਿ ਨਵਜੋਤ ਸਿੰਘ ਸਿੱਧੂ ਦਾ ਅਸਲ ਨਿਸ਼ਾਨਾ ਹੈ ਕੀ ਹੈ ਜਿਹੜਾ ਮਾਮਲਾ ਹਾਈ ਕੋਰਟ ਦੇ ਵਿੱਚ ਜਿਹਨਾਂ ਜਿੱਥੇ ਐਸ ਆਈ ਟੀ ਦੀ ਰਿਪੋਰਟ ਆ ਜਿਹੜੀ ਉਹ ਖਾਰਜ ਹੋ ਚੁੱਕੀ ਹੈ ਉਸ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਉੱਥੇ ਜਾਂਦੇ ਆ ਇਹ ਕਹਿੰਦੇ ਕਦੇ ਪ੍ਰਸ਼ਾਂਤ ਕਿਸ਼ੋਰ ਦਾ ਪਲਾਨ ਹੈ ਕਦੇ ਕੋਈ ਹੋਰ ਪਲਾਨ ਦੱਸਦੇ ਆ ਮਾਲੀ ਸਾਹਿਬ ਤੁਹਾਨੂੰ ਕਿਹੜਾ ਪਲਾਨ ਸਮਝ ਆਉਂਦਾ ਸਰਕਾਰ ਦੀ ਇੱਕ ਨੀਤੀ ਆ ਹਮੇਸ਼ਾ ਹੀ ਮੁੱਦਿਆਂ ਬਾਰੇ ਹੁੰਦੀ ਆ ਟੂ ਕ੍ਰੀਏਟ ਮੋਰ ਐਂਡ ਮੋਰ ਕਨਫਿਊਜ਼ਨ ਮੁੱਦੇ ਨੂੰ ਨਿਤਾਰਨ ਦੀ ਥਾਂ ਉਹਦੇ ਬਾਰੇ ਵੱਧ ਤੋਂ ਵੱਧ ਭਚੋਲਾ ਪੈਦਾ ਕਰੋ ਤੇ ਸਾਰੀਆਂ ਸਿਆਸੀ ਪਾਰਟੀਆਂ ਇਹਦਾ ਸਾਧਨ ਬਣਦੀਆਂ ਨੇ ਇਸੇ ਕਰਕੇ ਮੁੱਦਾ ਕੀ ਹੈ ਜੀ ਉਹਦਾ ਮੰਤਵ ਕੀ ਆ ਜੀ ਉਹ ਗਿਆ ਕੀ ਆ ਉਹਦਾ ਅਮਰਿੰਦਰ ਨਾਲ ਕੀ ਰੌਲਾ ਹੈਗੇ ਨੇ ਤੁਸੀਂ ਉਹ ਛੱਡੋ ਮੁੱਦਾ ਇਹ ਆ ਜਿਹੜੇ ਮੁੱਦੇ ਬਾਰੇ ਉਹ ਬਠਿੰਡੇ ਦੀ ਸਟੇਜ ਤੋਂ ਬੋਲਿਆ ਸੀ ਬਰਗਾੜੀ ਕਾਂਡ ਨੇ ਗੁਰੂ ਸਾਹਿਬ ਦੀ ਬੇਅਦਬੀ ਨੇ ਬਾਦਲਾਂ ਨੂੰ ਲੋਕਾਂ ਦੇ ਨੱਕੋ ਮੂੰਹ ਲਾਤਾ ਜੇ ਅਸੀਂ ਇਨਸਾਫ ਨਾ ਦਵਾ ਸਕੇ ਸਾਡਾ ਹਾਲ ਵੀ ਉਹੀ ਹੋਣਾ ਉਹਨੇ ਪਹਿਲੀ ਵਾਰ ਨੀ ਇਹ ਗੱਲ ਕਹੀ ਵਾਰ ਵਾਰ ਇਹ ਗੱਲ ਕਹੀ ਆ ਠੀਕ ਆ ਉਹਦੇ ਆਪਣੇ ਵਿਚਾਰ ਨੇ ਕਰਤਾਰਪੁਰ ਸਾਹਿਬ ਦਾ ਜਦੋਂ ਲਾਂਘਾ ਖੁੱਲਿਆ ਉਹ ਕੱਲਾ ਨਵਜੋਤ ਸਿੰਘ ਸਿੱਧੂ ਸੀ ਉਸ ਮਸਲੇ ਬਾਰੇ ਜਿਹੜਾ ਹਿੱਕਟਾ ਕੇ ਲੜਿਆ ਤੇ ਅਕਾਲੀ ਦਲ ਦੀ ਬੀਬਾ ਹਰਸਿਮਰਤ ਕੌਰ ਤੇ ਕੈਪਟਨ ਅਮਰਿੰਦਰ ਸਿੰਘ ਮੋਦੀ ਨੂੰ ਬੋਲਣ ਦੀ ਲੋੜ ਨੀ ਪਈ ਇਹ ਤਾਂ ਪਾਸ ਦੇ ਖੇਡਦੇ ਸੀ ਅਮਰਿੰਦਰ ਸਿੰਘ ਦੇ ਬਾਰੇ ਤੁਹਾਡੇ ਕਿੰਨੇ ਵੱਖਰੇ ਵਿਚਾਰ ਹੁਣ ਮੈਂ ਤੁਹਾਡੇ ਟੈਲੀਵਿਜ਼ਨ ਤੇ ਕਿੰਨੀ ਵਾਰ ਕਿਹਾ ਵੀ ਉਹਦੀ ਨਿਖਿੱਧ ਕਾਰਗੁਜ਼ਾਰੀ ਆ ਪਰ ਉਸ ਦੇ ਹੁੰਦੇ ਹੋਏ ਜਿਹੜੀ ਜਾਂਚ ਤੇ ਰਿਪੋਰਟ ਤਿਆਰ ਹੋ ਗਈ ਰੱਦ ਹੋਣ ਦੀ ਗੱਲ ਛੱਡੋ ਬਾਵਜੂਦ ਅੜਕਿਆਂ ਦੇ ਕਦੇ ਸੀ ਬੀ ਆਈ ਨੂੰ ਦੇਤੀ ਕਦੇ ਵਾਪਸ ਰੈਲੀ ਕਰ ਉੱਧਰ ਜਿਹੜੀ ਬਾਦਲ ਕਹਿ ਨੇ ਉਹਨੂੰ ਘੁੱਪਲ ਚੌਧ ਚ ਪਾਇਆ ਸੀ ਉਹ ਕੱਢ ਕੇ ਜਾਂਚ ਸਿੱਧੇ ਰਸਤੇ ਪਈ ਕੈਪਟਨ ਦੀ ਅਗਵਾਈ ਚ ਹੁੰਦੇ ਹੋਏ ਉਹ ਜਾਂਚ ਮੁਕੰਮਲ ਹੋਈ ਉਹ ਰੱਦ ਕਰਤੀ ਅਗਲਾ ਕੁਐਸਚਨ ਦੂਜੀ ਗੱਲ ਇਹ ਹੈ ਜੀ ਉਹ ਜਿਹੜੀ ਜਾਂਚ ਰਿਪੋਰਟ ਆ ਮੇਰੇ ਹਿਸਾਬ ਨਾਲ ਜਨਤਕ ਆ ਮੈਂ ਕਮਰ ਵਿਜੇ ਪ੍ਰਤਾਪ ਦੇ ਭਾਸ਼ਣ ਸੁਣਿਆ ਜਿਹੜਾ ਮਾਮਲਾ ਸਬਮਿਟ ਉੱਥੇ ਹੋ ਜੇ ਉਹ ਜਨਤਕ ਹੁੰਦਾ ਅਦਾਲਤ ਚ ਉਹਨੇ ਕਿਹਾ ਮੇਰੇ ਉੱਥੇ ਕਰ ਲਓ ਰਣਜੀਤ ਸਿੰਘ ਵਾਂਗੂ ਉੱਥੇ ਬਹਿਸ ਕਰਨੀ ਇਹ ਇੱਕ ਹੋਰ ਮੁੱਦਾ ਹੋ ਸਕਦਾ ਵਿਧਾਨ ਸਭਾ ਚ ਜਾਂ ਲੋਕਾਂ ਦੇ ਵਿੱਚ ਸੋ ਮੇਰੀ ਬੇਨਤੀ ਇਹ ਆ ਮੁੱਦਾ ਨਿਤਾਰੋ ਬੇਅਦਬੀ ਹੋਈ ਆ ਉਹਦੇ ਦੋਸ਼ੀ ਹਾਲੇ ਤੱਕ ਸਾਹਮਣੇ ਨਹੀਂ ਆਏ ਜਾਂਚ ਰਿਪੋਰਟ ਅਮਰਿੰਦਰ ਸਿੰਘ ਦੀ ਸਰਕਾਰ ਦੀ ਅਗਵਾਈ ਕਿੱਥੇ ਤੱਕ ਪਹੁੰਚੀ ਆ ਕੀ ਉਹ ਚ ਦੋਸ਼ੀ ਸਾਹਮਣੇ ਆ ਗਏ ਜਾਂ ਨਾ ਆਏ ਜੇ ਅਦਾਲਤ ਚ ਵੀ ਨਿਪਟਾਰਾ ਹੋ ਲੋਕਾਂ ਚ ਵੀ ਨਿਪਟਾਰਾ ਹੋ ਇਹਦਾ ਬਾਦਲ ਸਾਹਿਬ ਦੀ ਸਰਕਾਰ ਵੇਲੇ ਨਹੀਂ ਆਏ ਨਾ ਬਹਿਬਲ ਕਲਾ ਕਾਂਡ ਨਾ ਹੁਣ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਕੁਛ ਗੱਲ ਨਿੱਤਰੀ ਆ ਪਰ ਮੁਕੰਮਲ ਇਨਸਾਫ ਨਹੀਂ ਮਿਲਿਆ ਨਵਜੋਤ ਸਿੰਘ ਸਿੱਧੂ ਨੇ ਮੁੜ ਕੇ ਫੇਰ ਮਸਲਾ ਉੱਤੇ ਫੋਕਸ ਕੀਤਾ ਆਪਾਂ ਹਰ ਇੱਕ ਮਸਲੇ ਨੂੰ ਕੁਰਸੀ ਨਾਲ ਨੀਤ ਨਾਲ ਉਹਦਾ ਮੁੰਡਾ ਉੱਥੇ ਐਡਵੋਕੇਟ ਆ ਜੀ ਫਲਾਨੀ ਗੱਲ ਨਾਲ ਅਸੀਂ ਜੋੜਦੇ ਹਾਂ ਕਿਉਂਕਿ ਪੋਲੀਟੀਕਲੀ ਅਸੀਂ ਆਪ ਕਲੀਅਰ ਨਹੀਂ ਹੋਣਾ ਚਾਹੁੰਦੇ ਲੋਕਾਂ ਨੂੰ ਕਰਨ ਨਹੀਂ ਦੇਣਾ ਚਾਹੁੰਦੇ ਇਸ ਕਰਕੇ ਘਚੋਲਾ ਪਾ ਰਹੀਆਂ ਨੇ ਸਾਰੀਆਂ ਪਾਰਟੀਆਂ ਠੀਕ ਹੈ ਕਲੀਅਰ ਤੁਸੀਂ ਹੁਣ ਜਵਾਬ ਦੇ ਦਿਓ ਵੀ ਤੁਸੀਂ ਜਿਹੜਾ ਮੁੱਦੇ 'ਤੇ ਫੋਕਸ ਹੋਇਆ ਤੁਸੀਂ ਨਵਜੋਤ ਸਿੰਘ ਸਿੱਧੂ ਨੂੰ ਭੁੱਲ ਜਾਓ ਨਾ ਤੁਸੀਂ ਮੁੱਦੇ ਨੂੰ ਕਿਉਂ ਨਹੀਂ ਯਾਦ ਰੱਖਦੇ ਪਏ ਨਹੀਂ ਮੁੱਦੇ KP ਜੀ ਮੁੱਦਿਆਂ ਦੀ ਤਾਂ ਗੱਲ ਕਰਦੇ ਹਾਂ ਅਸੀਂ ਤਾਂ ਪਹਿਲੇ ਦਿਨੋਂ ਕਹਿੰਦੇ ਹਾਂ ਕਿ ਇਸ ਗੱਲ ਦੀ ਸ਼੍ਰੋਮਣੀ ਅਕਾਲੀ ਦਲ ਨੂੰ ਹਮੇਸ਼ਾ ਇਹਦਾ ਸਾਨੂੰ ਸ਼ਰਮਿੰਦਗੀ ਹੈ ਕਿ ਸਾਡੇ ਟਾਈਮ ਦੇ ਵਿੱਚ ਬਹਿਬਲ ਕਲਾਂ ਬਰਗਾੜੀ ਕਾਂਡ ਹੋਇਆ ਇਹਦੀ ਸ਼ਰਮਿੰਦਗੀ ਹੈ ਔਰ ਸਾਨੂੰ ਜਨਤਾ ਨੇ ਉਹਦੀ ਸਜ਼ਾ ਦਿੱਤੀ ਪਰ ਗੱਲ ਅਜੇ ਹੈ
कि इहदी जांच भी सही होनी चाहिए है, सही दोषी सामने आने चाहिए ने। और लगातार कुंवर विजय प्रताप नूं असीं इह गल कहिंदे सी कि इह बंदा सही जांच नहीं कर रहा, इहदी जांच सियासत तों प्रभावित है, बायस्ड है। और साडी गल नूं लोकां ने कहा कि जी विरोधी ने बयान दे रहे ने, पर हुण पंजाब हरियाणा हाई कोर्ट ने भी सेम गल कही। हुण जदों पंजाब हरियाणा हाई कोर्ट इह गल कहिंदा है कि नहीं जी जांच CBI नहीं पंजाब पुलिस करूगी, फिर सारे उहदा स्वागत करदे आ, कांग्रेस उहदा स्वागत करदी है। ਉਹੀ ਹਾਈ ਕੋਰਟ ਜਦੋਂ ਕਹਿੰਦੀ ਹੈ ਕਿ ਕੁੰਵਰ ਵਿਜੇ ਪ੍ਰਤਾਪ ਦੀ ਜਾਂਚ ਬਾਇਸਡ ਹੈ, ਇਹ ਫੇਅਰ ਇਨਵੈਸਟੀਗੇਸ਼ਨ ਨਹੀਂ ਕਰ ਰਿਹਾ, ਤਾਂ ਉਹਦੇ ਤੇ ਪੰਜਾਬ ਸਰਕਾਰ ਸਵਾਲ ਚੱਕਦੀ ਹੈ ਦੋਹਰਾ ਮਾਪਦੰਡ। ਮੈਂ ਇਹ ਗੱਲ ਕਹਿਣਾ ਕਿ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਇਹਨੂੰ ਆਪਣੇ ਸਿਆਸੀ ਵਿਰੋਧੀਆਂ ਦੇ ਖਿਲਾਫ ਹਥਿਆਰ ਵਜੋਂ ਨਾ ਵਰਤ ਕੇ ਇਸ ਜਾਂਚ ਨੂੰ ਸਹੀ ਦਿਸ਼ਾ ਦੇ ਵਿੱਚ ਲੈ ਕੇ ਜਾਣਾ ਚਾਹੀਦਾ ਹੈ। ਅਸਲ ਦੋਸ਼ੀ ਜਿਨ੍ਹਾਂ ਨੇ ਬੇਅਦਬੀ ਕਰਾਈ ਹੈ ਉਹਨਾਂ ਦੇ ਚਿਹਰੇ ਲੋਕਾਂ ਦੇ ਵਿੱਚ ਲੱਗੇ ਹੋਣੇ ਚਾਹੀਦੇ ਨੇ। ਕਲੀਅਰ ਸਾਹਿਬ, ਔਰ ਦੂਸਰੀ ਗੱਲ, ਕਲੀਅਰ ਸਾਹਿਬ ਤੁਸੀਂ ਦੱਸ ਦਿਓ ਜਾਂਚ ਕੌਣ ਕਰੇ, ਤੁਸੀਂ ਦੱਸ ਦਿਓ। जांच जिहड़ा मर्जी करे जी, मैं आप इस केस की लड़ाई मोहाली कोर्ट के लड़ता रहा। जिहड़ा बुरज जवाहर सिंह वाला कंप्लेनेंट है, मैं उहदे वल्लों 2.5 साल लड़ाई लड़ी है और असीं लिखती एफीडेविट सबमिट किया उत्थे कि जांच जिहड़ा मर्जी करे। कौन है कंप्लेनेंट उत्थे? उत्थे सुखबीर सिंह है जी। जांच जिहड़ा मर्जी करे। एक मिनट प्लीज, सुखबीर सिंह कौन है? उत्थे दे मैनेजर सीगे जी, जिहड़े गुरद्वारा साहब जिथे बेअदबी हुई है। ਉਹਨਾਂ ਦਾ ਕੇਸ ਤੁਸੀਂ ਲੜਦੇ ਰਹੇ ਹੋ? ਉਹਦਾ ਕੇਸ ਮੈਂ ਲੜਦਾ ਰਿਹਾ ਜਦੋਂ ਮੋਹਾਲੀ ਕੋਰਟ ਦੇ ਵਿੱਚ ਕਲੋਜ਼ਰ ਰਿਪੋਰਟ ਆਈ ਹੈ। ਮੈਂ ਉੱਥੇ ਐਫੀਡੈਵਿਟ ਫਾਈਲ ਕੀਤਾ। ਅਸੀਂ ਕੋਰਟ ਤੋਂ ਸਿਰਫ ਇਹ ਮੰਗ ਕੀਤੀ ਹੈ ਕਿ ਜਾਂਚ ਚਾਹੇ ਕਰੇ ਪੰਜਾਬ ਪੁਲਿਸ, ਚਾਹੇ ਕਰੇ CBI। ਅਸੀਂ ਚਾਹੁੰਦੇ ਹਾਂ ਕਿ ਅਸਲ ਦੋਸ਼ੀ ਲੋਕਾਂ ਦੇ ਸਾਹਮਣੇ ਆਉਣ, ਅਸਲ ਦੋਸ਼ੀਆਂ ਦਾ ਚਿਹਰਾ ਨੰਗਾ ਹੋਵੇ, ਇਸ ਜਾਂਚ ਦੇ ਉੱਤੇ ਸਿਆਸਤ ਨਾ ਹੋਵੇ। ਔਰ ਇਸ ਜਿਹੜਾ ਇਸ਼ੂ ਹੈ ਨਾ ਜੀ, ਅਸਲ ਦੇ ਵਿੱਚ ਰੌਲਾ ਕੀ ਹੈ ਕਿ ਇਨਸਾਫ ਦੇਣਾ ਨਹੀਂ ਚਾਹੁੰਦੀ ਕਾਂਗਰਸ, ਸਿਰਫ ਬਰਗਾੜੀ ਤੇ ਬਹਿਬਲ ਕਰਾਂ ਨੂੰ ਸਿਆਸੀ ਤੌਰ ਤੇ ਵਰਤਣਾ ਚਾਹੁੰਦੀ ਹੈ। ਔਰ ਦੂਸਰੀ ਇੱਕ ਗੱਲ, ਕਲੀਅਰ ਸਾਹਿਬ ਇੱਕ ਮਿੰਟ ਇਹ ਦੂਜੀ ਵਾਰੀ ਤੁਹਾਨੂੰ ਲੱਗਦਾ ਕਿ ਵਰਤਣਾ ਚਾਹ ਰਹੀ ਹੈ 2022 ਵਿੱਚ? ਲੋਕਾਂ ਨੂੰ ਪਤਾ ਨਹੀਂ ਲੱਗਦਾ? ਮੈਂ ਲੋਕਾਂ ਨੂੰ ਹੁਣ ਸਭ ਪਤਾ ਜੀ, ਗੱਲ ਇਹ ਹੈਗੀ ਹੈ ਕਿ ਤੁਸੀਂ ਕਿਉਂ ਕਹਿ ਰਹੇ ਵਰਤ ਰਹੇ ਹੋ ਔਰ ਦੂਸਰੀ ਕਿਉਂ ਕਹਿ ਰਹੇ ਹੋ ਸਰ ਫੇ ਵਰਤ ਰਹੇ ਆ ਤੁਸੀਂ? ਕਿਉਂ ਵਰਤੀ ਰਹੇ ਨੇ? ਹੁਣ ਪਤਾ ਲੱਗ ਜੂ ਨਾ 2017 ਚ ਵਰਤ ਰਿਆ ਨਾ ਸਰ, 2017 ਚ ਵਰਤ ਲਿਆ ਨਾ? ਤੁਸੀਂ ਗੱਲ ਪੂਰੀ ਕਰਨ ਦੋ ਔਰ ਦੂਸਰੀ ਗੱਲ ਕਰਨ ਦੇ ਰਹੇ ਨਾ ਸਰ। ਦੂਸਰੀ ਗੱਲ KP ਜੀ ਨਹੀਂ, ਗੱਲ ਪੂਰੀ ਕਰਨ ਦੋ। ਦੂਸਰੀ ਗੱਲ ਜਿਹੜੀ ਮਾਲੀ ਸਾਹਿਬ ਨੇ ਕਹੀ ਹੈ, ਮਾਲੀ ਸਾਹਿਬ ਨੂੰ ਸ਼ਾਇਦ ਨਹੀਂ ਪਤਾ ਕਿ FIR ਬਾਈ ਨੇਮ ਹੈ, ਦੁਬਾਰਾ ਚੱਕ ਲੈਣ, ਚਰਨਜੀਤ ਸ਼ਰਮਾ SSP FIR ਦੇ ਵਿੱਚ ਬਾਈ ਨੇਮ ਸੀ। ਇਹ ਕਹਿੰਦੇ ਅਣਪਛਾਤੀ ਪੁਲਿਸ ਹੈ, FIR ਦੇ ਵਿੱਚ ਚਰਨਜੀਤ ਸ਼ਰਮਾ ਬਾਈ ਨੇਮ ਹੈ ਉਹਦੇ ਵਿੱਚ। ਠੀਕ ਹੈ ਹਾਂ, ਬਨਾਵਾਲੀ ਜੀ ਬੋਲੋ ਜੀ। ਕਲੀਅਰ ਸਾਹਿਬ ਨੂੰ ਇੱਕ ਗੱਲ ਪੁੱਛਣੀ ਚਾਹਣਾ ਵੀ ਤੁਸੀਂ ਕਹਿੰਦੇ ਕੇਸ ਲੜਦੇ ਰਹੇ ਹੋ, ਪਰ ਜਿਹੜੇ ਬੁਰਜ ਜਵਾਹਰ ਸਿੰਘ ਵਾਲੇ ਦੇ ਗ੍ਰੰਥੀ ਸੀ, ਮੈਨੇਜਰ ਸੀ, ਉਹਨਾਂ ਦੇ ਕੁੱਟ ਪਤਾ ਕਿੰਨੀ ਪਈ ਸੀ? ਉਹਨਾਂ ਤੋਂ ਚੱਲਿਆ ਨਹੀਂ ਜਾਂਦਾ ਸੀ, ਜਿਹੜਾ ਤੁਸੀਂ ਕੁੱਟੇ ਸੀ ਕਿ ਦੋਸ਼ੀਆਂ ਨੂੰ ਫੜਨ ਦੀ ਬਜਾਏ। ਇਹ ਗਲਤ ਬਿਆਨਬਾਜ਼ੀ ਹੈ ਜੀ, ਇਹ ਗਲਤ ਹੈ। ਬਨਿਆਵਾਲੀ ਸਾਹਿਬ ਆਪਣੇ ਫੈਕਟਸ ਕਰੈਕਟ ਕਰ ਲਓ ਜੀ। ਮੈਂ ਹੁਣੀ ਚੈਨਲ ਦੇ ਉੱਤੇ ਕਹਿਣਾ ਕਿ ਇਹ ਗਲਤ ਬਿਆਨਬਾਜ਼ੀ ਹੈ, ਇਹ ਗਲਤ ਹੈ। ਸੁਣ ਲਿਓ, ਸੁਣ ਲਿਓ, ਤੁਸੀਂ ਅਕਾਲੀ ਦਲ ਵੱਲੋਂ ਕੇਸ ਲੜਿਆ ਜਾਂ ਵਿਅਕਤੀਗਤ ਕੇਸ ਲੜਿਆ? ਦੂਜੀ ਗੱਲ ਮੈਂ ਕਹਿਣੀ ਚਾਹੁੰਦਾ ਗਾ, ਅੱਜ ਕਲੀਅਰ ਸਾਹਿਬ ਤੁਸੀਂ ਕਹਿੰਦੇ ਹੋ 1 ਜੂਨ ਨੂੰ ਗੁਰੂ ਗ੍ਰੰਥ ਸਾਹਿਬ ਜੀ ਚੋਰੀ ਹੁੰਦੇ ਆ, 24-25 ਸਤੰਬਰ ਨੂੰ ਜਾ ਕੇ ਇਸ਼ਤਿਹਾਰ ਲੱਗ ਜਾਂਦੇ। 1 ਜੂਨ ਤੋਂ 25 ਸਤੰਬਰ ਤੱਕ ਦਾ ਟਾਈਮ ਵੇਖ ਲਓ, ਤੁਹਾਡੀ ਸਰਕਾਰ ਸੀ, ਇਸ਼ਤਿਹਾਰ 'ਚ ਕਹਿੰਦੇ ਆ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਤੁਹਾਡਾ ਗੁਰੂ ਸਾਡੇ ਕੋਲ ਆ, ਅਸੀਂ ਬੇਅਦਬੀ ਕਰਾਂਗੇ। 24-25 ਸਤੰਬਰ ਦੇ ਇਸ਼ਤਿਹਾਰ ਲੱਗੇ, 12 ਅਕਤੂਬਰ ਨੂੰ ਬੇਅਦਬੀ ਹੋ ਜਾਂਦੀ ਆ। ਬੇਅਦਬੀ ਤੋਂ ਬਾਅਦ ਜਦੋਂ ਸੰਗਤ 'ਚ ਰੋਸ ਜਾਗਦਾ ਗਾ, ਕੋਟਕਪੁਰਾ ਤੇ ਬਹਿਬਲ ਕਾਂਡ ਦੇ ਵਿੱਚ ਸ਼ਾਂਤਮਈ ਸੰਗਤ ਦੇ ਉੱਤੇ ਤੁਹਾਡੀ ਸਰਕਾਰ ਦੇ ਵਿੱਚ ਕੀ ਪੁਲਿਸ ਅਫਸਰ ਤੁਹਾਡੀ ਬਿਨਾਂ ਪਰਮਿਸ਼ਨ ਤੋਂ ਗੋਲੀ ਚਲਾ ਦੇਣਗੇ? ਦੱਸੋ 100 ਸਿੱਖ ਜ਼ਖਮੀ ਹੋਇਆਗਾ। ਤੁਸੀਂ ਕਹਿੰਦੇ ਜਿਹੜਾ ਕੇਸ ਦਰਜ ਹੋਇਆਗਾ, ਪਹਿਲਾਂ ਬਾਜਰੇਖਾਨੇ ਕੇਸ ਜਿਹੜਾ ਦਰਜ ਹੋਇਆ ਪਛਾਤੀ ਪੁਲਿਸ ਤੇ ਹੋਇਆ, ਜਿਹੜਾ ਤੁਸੀਂ ਕਹਿੰਦੇ ਚਰਨਜੀਤ ਸ਼ਰਮਾ ਜੀ ਦਾ ਨਾਂ ਆਇਆ, ਜਦੋਂ ਜਸਟਿਸ ਰਣਜੀਤ ਸਿੰਘ ਦੀ ਰਿਪੋਰਟ ਆਈ ਆ, ਉਹ ਰਿਪੋਰਟ ਦੇ ਕਰਕੇ SSP ਤੇ ਜਿਹੜੇ ਹਰਸਦ ਆ ਉਹਨਾਂ ਦੇ ਬਾਈ ਨੇ ਫੇਰ ਪਰਚਾ ਦਰਜ ਹੋਇਆਗਾ। ਪਹਿਲਾਂ ਦੀ ਹੈ ਜੀ FIR, ਪਹਿਲਾਂ ਦੀ ਹੈ, ਤੁਸੀਂ ਫੇਰ ਫੈਕਟਸ ਆਪਣੇ ਕਰੈਕਟ ਕਰ ਲਓ। FIR ਚ ਜਸਟਿਸ ਰਣਜੀਤ ਸਿੰਘ ਦੀ ਰਿਪੋਰਟ ਤੋਂ ਪਹਿਲਾਂ ਹੈ। ਮੈਂ ਬਨਾਵਾਲੀ ਸਾਹਿਬ ਤੁਹਾਨੂੰ ਇੱਕ ਬੇਨਤੀ ਕਰੂੰਗਾ ਜੀ, ਤੁਸੀਂ ਚੈਨਲ ਦੇ ਉੱਤੇ ਚੈਨਲ ਨੂੰ ਬਹੁਤ ਲੋਕ ਦੇਖਦੇ ਆ, ਸੋ ਬਿਆਨਬਾਜ਼ੀ ਉਹ ਕਰੋ ਜਿਹੜੀ ਫੈਕਚੁਅਲੀ ਕਰੈਕਟ ਹੋਵੇ। ਠੀਕ। ਮੈਂ ਥੋੜ੍ਹਾ ਬ੍ਰੇਕ ਲੈ ਕੇ ਵਾਪਸ ਆ ਰਿਹਾ, ਬਨਾਵਾਲੀ ਜੀ ਵਾਪਸ ਆ ਰਿਹਾ, ਮੈਂ ਵਾਪਸ ਆ ਰਿਹਾ, ਤੁਸੀਂ ਆਪਦੇ ਫੈਕਟ ਚੈੱਕ ਕਰ ਲਓ। ਅਕਾਲੀ ਦਲ ਨੂੰ ਸ਼ੱਕ ਹੈ, ਪਰ ਇਹ ਬਾਈ ਨੇਮ ਵਾਲਾ ਪਰਚਾ ਜਿਹੜਾ ਉਸ 'ਤੇ ਲਗਾਤਾਰ ਸਵਾਲ ਉੱਠਦੇ ਪਏ ਆ, ਅਤੇ ਵਾਪਸ ਆ ਕੇ ਕੁਝ ਹੋਰ ਸਵਾਲ ਵੀ ਹੋਣਗੇ। 2022 ਦੇ ਲਈ ਇਸ ਨੂੰ ਤਿਆਰੀ ਮੰਨਿਆ ਜਾਵੇ, ਨਵਜੋਤ ਸਿੰਘ ਸਿੱਧੂ ਨੇ ਜੋ ਸਵਾਲ ਚੁੱਕੇ ਆ ਕਿ ਇਸ ਨੂੰ ਫੋਕਸ ਮੰਨਿਆ ਜਾਵੇ, ਬਹੁਤ ਸਾਰੇ ਸਵਾਲ ਆ, ਮਾਲੀ ਸਾਹਿਬ ਕਹਿੰਦੇ ਇਸ ਨੂੰ ਫੋਕਸ ਮੰਨਿਆ ਜਾਵੇ, ਵਾਪਸ ਆ ਰਿਹਾ।
आखिरी हिस्से में तो वड़ा सवाल एक पूछ रहे हैं कैप्टन अगर चोली अड्डन वाले सिद्धू बुरजवार सिंह वाला चो बेअदबी की कौड़ी रिपोर्ट लैन गए थे। बलीवाल जी बनावाल जी पहले तुम बोलो, ये कह रहे हैं कि बाई नेम असी परचा कराया, बनावाल जी बोलो क्लियर साहब कर लो। 7 अगस्त 2018 ਨੂੰ ਕੋਟਕਪੂਰੇ ਚ ਇਹਨਾਂ ਨੂੰ ਬਾਈ ਨੇਮ ਜਸ ਰਣਜੀਤ ਸਿੰਘ ਦੀ ਰਿਪੋਰਟ ਤੋਂ ਬਾਅਦ ਨਾਮਜ਼ਦ ਕੀਤਾ ਗਿਆਗਾ। ਇਹਦੇ ਵਿੱਚ ਗਲਤ ਹੋ ਬਨਾਵਾਲੀ ਸਾਹਿਬ, ਪਰਚਾ ਪਹਿਲਾਂ ਦਾ ਦਰਜ ਸੀ ਆਲਰੇਡੀ। ਇਹ ਤੁਸੀਂ ਇੱਕ ਮਿੰਟ ਛੱਡੋ ਬਨਾਵਾਲੀ ਛੱਡੋ ਤੁਸੀਂ ਇੱਕ ਮਿੰਟ। ਕਲੀਅਰ ਸਾਹਿਬ ਕਲੀਅਰ ਸਾਹਿਬ ਤੁਸੀਂ ਸਵਾਲ ਲਾ। ਕਲੀਅਰ ਸਾਹਿਬ ਬਾਈ ਨੇਮ ਪਰਚਾ ਸੀ ਤੁਸੀਂ ਇਹੀ ਕਰ ਰਹੇ ਹੋ। ਚਰਨਜੀਤ ਸ਼ਰਮਾ ਤੇ ਕਾਰਵਾਈ ਕੀਤੀ ਕਾਲੀ ਸਰਕਾਰ ਵਾਲੇ। देखो जी मैं फिर दोबारा कह रहा कि श्रोमणी अकाली दल की सरकार ने फिर इन्वेस्टिगेट कर रहे मैटर इन्हों के वांगू मैं अज दोबारा कहना जी इन्हों वांगू जी सियासी जांच हुई और सियासी जांच हाई कोर्ट जाके मुद्दे डिगी जांच फर्क। कलेर साहब तुम मानते हो कि चरणजीत शर्मा जे तुम बाई नेम उन्होंने परचा किया कार्रवाई नहीं कर सके, एडमिट कर दो। मैं केपी जी एक गल मानता कि श्रोमणी अकाली दल की सरकार के बेअदबियां हुई हैं तो बहबल कल होया वो शर्मिंदगी भी है दुख भी है और जे साडे तो गलती हुई है तो लोगों ने सज़ा भी दी है पर असी धर्म के नाते सियासत नहीं की, असी उस मुद्दे के नाते सियासत नहीं की। चरणजीत शर्मा से कार्रवाई नहीं कर सके उस टाइम उस मैटर नू इन्वेस्टिगेट किया जा रहा सीगा और इन्हें नू 1.5 साल के वक्फे तो बाद सरकार बदल गई और इन्होंने शुरू किया और इन्होंने टोटली असा अज भी कहने के सही दोषियों नू लियाओ फड़ो अगे करो। ठीक है बनावाली जी बोलो हुण। मैं केवी सिंह जी एक गल कहना चाहना भी चरणजीत शर्मा ने जिहड़ी गोली चलाई सी फिर चरणजीत शर्मा नू अरेस्ट क्यों नहीं किया जां चरणजीत शर्मा नू ऑर्डर किने दित्ते? दो अलग अलग एफ आई आर ने मैं दसदा साहब जी जिहड़ी बाजे खाने एफ आई आर होई है उहदे विच वी अणपछाती पुलिस आ क्योंकि जिहड़ा बहबल कल वाला गोली चली है बाजे खाने पुलिस स्टेशन च आउंदा सी कोटकपुरे गोली च 100 सिख जख्मी होए सी संगत दे बहबल कला का बाजे खाने हुए थे वह भी अणपछाती पुलिस थी जो दोनों के नामजद करता जो जस रणजीत सिंह की रिपोर्ट आ गई उस तो बाद परमराज उमरा निलंकल जी सैनी साहब ने जो चरणजीत शर्मा का नाम लेने हूँ एक होर कंफ्यूजन है केपी सिंह जी कि जो हाई कोर्ट ने फैसला दिता केस अलग अलग 3 रजिस्टर्ड हुए एक तो बरगाड़ी का बेअदबी कांड उसके पोस्टर लगाने से गुरु ग्रंथ साहब की चोरी सीबीआई को दिता गया एक केस है कोटकपुरा गोली ठीक है देखो जी जो कोई फाइंडिंग आती है किसी कोर्ट की मैं नहीं कह सकता कि वीर नू जज साहब का की व्यू है पर ऑलरेडी जो इन्वेस्टिगेशन उन्होंने फाइंडिंग दिती है तो इन्वेस्टिगेशन तो कंटिन्यूटी दे विच है ना क्योंकि कोटकपुरा ते बहबल कलां एक ही सेट इन्वेस्टिगेट कर रही थी दोनों मैटर इहदा मतलब वो भी खारिज हो सकती है मैं कुछ नहीं सबजूडिस मैटर है जी काली दल वालों नुक्ता ना दो कानूनी नुक्ता दस मैं सबजूडिस मैटर दे बारे कानूनी तौर पर भी नहीं कमेंट कर सकता। बलीवाल जी सर तुसीं कमेंट कर सकते हो जिहड़ियां बाकी जांच हैगी है उनते भी असर पवेगा सर इस फैसले दा हाई कोर्ट दे? देखो गल ये है कि जिहड़ी जांच हजे चलदी है ते कोर्ट ने उत्ते फैसला करना ते कोर्ट दे फैसले असी तां लिख नहीं सकदे जो कोर्ट फैसला करूगा वो सारयां दे सामने होगा। दूसरी गल ये है मैं कलेर साहब नूं याद करवाउणा चाहुंदा हां जसविंदर ते रुपिंदर नाम दे मुंडे सी गुरसिख जिन्हां नूं चक्के इन्हां दी पुलिस ने अंदर कीता सी ते मैनूं इही लगदा है कि जिस हिसाब नाल कलेर साहब कह रहे ने कि चरणजीत शर्मा दे एफ आई आर दर्ज हुई थी कल्ला चरणजीत शर्मा ही गया होना उत्थे गोलियां चलाउण होर तां कोई होना ही नहीं जिहड़ा 100 सिख दे उपर गोली चली सी। सो गल्लां इह ने कि तुहाडे राज दे विच पाप होया ते उह पाप पूरी जिंदगी रहना वा ते उह लै नहीं सकदा बादल परिवार तों कि बादल परिवार दोषी आ यही कैप्टन अमरिंदर सिंह कह रहे यही नवजोत सिंह सिद्धू कह रहे। बलीवाल जी एक चीज दसो मैनूं बलीवाल जी माड़ा समझा दो सर बलीवाल जी जो सर मैं तुम्हें सवाल करता उदो कहने सब जुड़ी से मैटर है असं तो ज्यादा कुछ नहीं बोल सकते बादल परिवार को सर दोषी तुम इतने बैठी गिरदान देने ये मतलब की है सर मैंने समझ वो इनवॉल्व नहीं है इस केस में। एक बेनती है के पी जी जिहड़ियां जांच दियां रिपोर्टां आईयां जिहड़ी कैप्टन अमरिंदर सिंह ने भी जनतक कीता मंतार बराड़ दे टैलीफोन कॉल्स
चाहे वह गगनदीप बराड़ नूं कीते आ ते चाहे गुरचरण सिंह नूं कीते ने वह इह चीज़ दे विच सिद्धियां साबित हुंदी आ ते जिहड़ा समें दी सरकार दा मुखी होवे ना जिहड़ा कुर्सी ते बैठा होवे हुण वह दोषी होगा ही होगा उहदी सरकार दे विच होया जे वह अगर सिखां दी पंथ दी नुमाइंदा जमात अकाली दल कहिंदी आ ते उहदे राज दे विच गुरु साहिब दी बेअदबी हो जाए ते सिखां दा कतल हो जाए 326 रूप चोरी हो जाण ते इहनां नूं पता ना लगे ते दोषी इह हैगे ने ते इहनां नूं कहिणा वी बनदा है। मैं बार बार एक गल होर कहना चाहुंदा हां अपना क्लियर साहब नूं जस्टिस रणजीत सिंह दी कमीशन दी गल करदे आ या बाकी चीजां दी गल करदे आ सारे जणे करदे आ ਇਹ ਕੀਤਾ ਕਿਨੇ ਜਨਤਾ ਕਿਨੇ ਕੀਤੀ ਆ ਉਹ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ ਕੀਤੀ ਆ ਕਾਂਗਰਸ ਪਾਰਟੀ ਦੀ ਸਰਕਾਰ ਨੇ ਕੀਤੀ ਆ ਠੀਕ ਹੈ ਬਲੇਵਾਜੀ ਪਲੀਜ਼ ਬਲੇਵਾਜੀ ਪਲੀਜ਼ ਹਾਂ ਅਕਲੇ ਸਾਹਿਬ ਫਟਾਫਟ ਬੋਲੀ ਅਕਲੇ ਮੈਂ ਪਹਿਲੀ ਗੱਲ ਇਹ ਗੱਲ ਕਹਦੇ ਆ ਜੀ ਕਿ ਜਿਹੜੀ ਜਸਟਿਸ ਰਣਜੀਤ ਸਿੰਘ ਦੀ ਵਿਅਸਤ ਆ ਉਹਨਾਂ ਦੇ ਖਿਲਾਫ ਵੀ ਅਸੀਂ ਖੁੱਲ ਕੇ ਕਿਹਾ ਔਰ ਹਾਈ ਕੋਰਟ ਨੇ ਬਾਅਦ ਦੇ ਵਿੱਚ ਜਸਟਿਸ ਰਣਜੀਤ ਸਿੰਘ ਦੀ ਪਲੀ ਵੀ ਡਿਸਮਿਸ ਕੀਤੀ ਹੈ ਔਰ ਦੂਸਰੀ ਵੱਡੀ ਗੱਲ ਤੁਸੀਂ ਅੱਜ ਕਹਿੰਦੇ ਹੋ ਜੀ ਕਿ ਬਹਿਬਲ ਕਲਾਂ ਬਰਗਾੜੀ ਜੋ ਅਸੀਂ ਮੰਨਦੇ ਹਾਂ ਸਾਡੇ ਤੋਂ ਸਾਡੀ ਸਰਕਾਰ ਦੇ ਵਿੱਚ ਹੋਇਆ ਸਾਨੂੰ ਸ਼ਰਮਿੰਦਗੀ ਹੈ ਪਰ ਜਦੋਂ ਮਾਨਾਵਾਲੀ ਚ ਅਮਰਿੰਦਰ ਸਿੰਘ ਦੇ ਟਾਈਮ ਗੋਲੀ ਚੱਲੀ ਸੀ ਉਹਦੇ ਹੁਕਮ ਅਮਰਿੰਦਰ ਸਿੰਘ ਨੇ ਦਿੱਤੇ ਸੀ ਜਾਂ ਤਾਂ ਚੈਨਲ ਤੇ ਕਹੋ ਕਿ ਮੁੱਖ ਮੰਤਰੀ ਹੁਕਮ ਦਿੰਦਾ ਜਿੱਥੇ ਗੋਲੀ ਚੱਲਦੀ ਹੈ ਮਾਨਾਵਾਲੀ ਦੇ ਵਿੱਚ ਉਦੋਂ ਲੋਕ ਬੈਠੇ ਸੀ ਗੋਲੀ ਚੱਲੀ ਸੀ ਦੋ ਲੋਕ ਮਰੇ ਸੀ ਅਮਰਿੰਦਰ ਸਿੰਘ ਦੀ ਸਰਕਾਰ ਸੀ ਕਿ ਉਦੋਂ ਅਮਰਿੰਦਰ ਸਿੰਘ ਨੇ ਆਰਡਰ ਦਿੱਤੇ ਸੀ ਗੋਲੀ ਦੇ ਕਲੇਰ ਸਾਹਿਬ ਮੈਂ ਤਾਂ ਤੁਹਾਡੇ ਅਫਸਰਾਂ ਨੇ ਨੰਬਰ ਦੱਸਦੇ ਆ ਉਹ ਨੰਬਰ ਵੀ ਜਨਤਕ ਕਰਦਾ ਜਿਨ੍ਹਾਂ ਨੇ ਫੋਨ ਕਰਵਾਇਆ ਤੁਸੀਂ ਕਾਰਵਾਈ ਕਰੋ ਤੁਹਾਡੀ ਸਰਕਾਰ ਹੈ ਕਾਰਵਾਈ ਕਰੋ ਅੰਦਰ ਦੋ ਅਸਾਂ ਕਹਿੰਦੇ ਆ ਕਾਰਵਾਈ ਕਰੋ ਬਲੇਵਾਜੀ ਕਲੇਰ ਸਾਹਿਬ ਪਲੀਜ਼ ਇੱਥੇ ਉਹ ਅੱਜ ਕੋਜ ਦਾ ਸਮਾਗਮ ਹੋਇਆ ਸੀਗਾ ਲੁਧਿਆਣੇ ਗੋਲੀ ਚੱਲੀ ਸੀ ਉਹ ਕਿਹਦੇ ਕਹਿਣ ਤੇ ਚੱਲੀ ਠੀਕ ਹੈ ਬਲੇਵਾਜੀ ਬਲੇਵਾਜੀ ਕਿਹਦੇ ਸੀ ਸੀ ਹੋਏ ਸੀਗੇ ਕੀ ਕੁਝ ਕਰਾਉਂਦੀ ਰਹੀ ਹੈ ਬਾਦਲ ਦਲ ਦੀ ਠੀਕ ਠੀਕ ਹੈ ਬਲੇਵਾਜੀ ਸਰਕਾਰ ਆਰਐਸਐਸ ਦੀ ਇਹ ਜਿਹੜੀਆਂ ਗੱਲਾਂ ਇਹ ਸਾਰੇ ਪੈਨਲਿਸਟ ਨੇ ਕਹੀਆਂ ਤੁਸੀਂ ਪਹਿਲਾਂ ਹੀ ਕਿਹਾ ਕਿ ਝੋਲਾ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਰ ਝੋਲਾ ਦਾ ਪਾਤਾ ਜਦੋਂ ਮੈਂ ਸਵਾਲ ਕਰਦਾ ਸਰ ਉਦੋਂ ਕਹਿੰਦੇ ਆ ਮਾਮਲਾ ਕੋਰਟ ਵਿੱਚ ਆ ਅਸੀਂ ਤੇ ਜ਼ਿਆਦਾ ਨਹੀਂ ਬੋਲ ਸਕਦੇ ਗੇ ਪਰ ਬਾਦਲ ਪਰਿਵਾਰ ਦੇ ਖਿਲਾਫ ਬੋਲਣਾ ਉਹ ਸਰ ਇੱਕ ਮਿੰਟ 'ਚ ਬੋਲਿਆ ਜਾਂਦਾ ਜੇ ਅਕਾਲੀ ਦਲ ਨੂੰ ਪੁੱਛਿਓ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਇੱਕ ਮਿੰਟ 'ਚ ਬੋਲ ਦਿੰਦੇ ਆ ਸਰ ਅਸਲ ਮਾਮਲਾ ਹੈ ਕੀ ਹੈ ਸਰ ਸਿੱਧੂ ਸਾਹਿਬ ਕੀ ਕਰ ਲੈਣਗੇ ਦੇਖੋ ਸਿੱਧੂ ਸਾਹਿਬ ਮੈਂ ਤੁਹਾਨੂੰ ਕਿਹਾ ਵੀ ਉਹਨਾਂ ਨੇ ਮਾਮਲੇ ਨੂੰ ਉਭਾਰਿਆ ਫੋਕਸ ਕੀਤਾ ਉਹਨਾਂ ਨੇ ਜਵਾਬਦੇਹੀ ਤੈਅ ਕੀਤੀ ਆ ਮੈਂ ਤਾਂ ਤੁਹਾਨੂੰ ਇੱਕ ਗੱਲ ਯਾਦ ਕਰਾਉਣਾ ਚਾਹੁੰਦਾ ਅਕਾਲੀ ਦਲ ਨੇ ਤਾਂ ਮਾਮਲਾ ਨਿਬੇੜਤਾ ਸੀ ਸਮੇਟਤਾ ਸੀ ਯਾਦ ਕਰੋ ਪੁਲਿਸ ਹੈੱਡਕੁਆਰਟਰ 'ਚ ਜਦੋਂ ਪ੍ਰੈਸ ਕਾਨਫਰੰਸ ਹੋਈ ਆ ਜਦੋਂ ਦੋ ਮੁੰਡੇ ਫੜੇ ਨੇ ਤੇ ਉਹਨਾਂ ਦਾ ਫੌਰਨ ਲਿੰਕ ਸਥਾਪਿਤ ਕੀਤਾ ਸੁਖਵੀਰ ਸਿੰਘ ਕਹਿੰਦੇ ਵਾਹਿਗੁਰੂ ਦੀ ਕਿਰਪਾ ਹੋਈ ਆ ਅਸੀਂ ਮਸਲਾ ਹੱਲ ਕਰ ਲਿਆ ਹੁਣ ਮੈਂ ਚੱਲਿਆ ਨਾਢਾ ਸਾਹਿਬ ਗੁਰਦੁਆਰੇ ਮੱਥਾ ਟੇਕਣ ਸੋ ਇਸ ਕਰਕੇ ਬੇਨਤੀ ਮੇਰੀ ਇਹ ਆ ਵੀ ਮਸਲਾ ਹੱਲ ਨਹੀਂ ਹੋਇਆ ਸਾਨੂੰ ਸ਼ਰਮਿੰਦਗੀ ਆ ਨਾ ਤਾਂ ਸਾਨੂੰ ਝੂਠੇ ਕੇਸ ਪਾਉਣ ਦੀ ਸ਼ਰਮਿੰਦਗੀ ਆ ਨਾ ਚਰਨਜੀਤ ਨੂੰ ਨਾ ਫੜਨ ਦੀ ਸ਼ਰਮਿੰਦਗੀ ਆ ਤੱਥ ਅਸੀਂ ਕੋਈ ਮੰਨਦੇ ਨਹੀਂ ਸ਼ਰਮਿੰਦਗੀ ਦਾ ਮਤਲਬ ਕੀ ਆ ਜੀ ਜੋ ਕੋਈ ਗਲਤੀ ਨਹੀਂ ਮੰਨਣੀ ਤੁਸੀਂ ਠੋਸ ਰੂਪ ਦੇ ਵਿੱਚ ਸੀਬੀਆਈ ਨੂੰ ਦੇਣ ਦੀ ਗਲਤੀ ਨਹੀਂ ਮੰਨਣੀ ਮੈਂ ਤੁਹਾਨੂੰ ਇੱਕ ਗੱਲ ਯਾਦ ਕਰਾਉਣਾ ਮੈਂ ਕਲੇਰ ਸਾਹਿਬ ਨੂੰ ਵੀ ਕਹਿਣਾ ਆਹ ਰਿਪੋਰਟ ਰੱਦ ਹੋਣ ਤੇ ਜਿਹੜੇ ਜਸ਼ਨ ਮਨਾ ਰਹੇ ਹੋ ਨਾ ਤੁਸੀਂ ਵੀ ਆਹ ਦੇਖ ਲਓ ਸਾਡੀ ਗੱਲ ਸੱਚ ਸਾਬਤ ਹੋ ਗਈ ਤੇ ਲੋਕਾਂ ਦੀ ਕਚਹਿਰੀ 'ਚ ਜਾਣਾ ਆਉਣ ਵਾਲੇ ਸਮੇਂ 'ਚ ਇਸ ਕਰਕੇ ਧਿਆਨ ਨਾਲ ਖੁਸ਼ੀਆਂ ਮਨਾਓ ਇਸ ਗੱਲ ਤੇ ਤੁਸੀਂ ਅਫਸੋਸ ਪ੍ਰਗਟ ਕਰੋ ਮੈਂ ਤਾਂ ਕਰ ਰਿਹਾ ਜੀ ਮਿਹਨਤ ਹੋਈ ਆ ਦੋਸ਼ੀ ਸਾਹਮਣੇ ਨਹੀਂ ਆ ਰਹੇ ਮਾਲੀ ਸਾਹਿਬ ਮੈਂ ਤਾਂ ਅਫਸੋਸ ਪ੍ਰਗਟ ਕਰ ਰਿਹਾ ਮਾਲੀ ਸਾਹਿਬ ਤੁਹਾਨੂੰ ਤਲਬ ਨਹੀਂ ਕੀਤਾ ਤੁਸੀਂ ਸੁਪਨਿਆਂ 'ਚ ਡਰੀ ਜਾਂਦੇ ਹੋ ਵੀ ਅਸੀਂ ਮਾਰੇ ਜਾਵਾਂਗੇ ਮਾਲੀ ਸਾਹਿਬ ਮੈਂ ਹੁਣ ਚਾਹੀਦਾ ਘਾਟਾ ਦੂਰ ਹੋਣੀਆਂ ਚਾਹੀਦੀਆਂ ਮਾਲੀ ਸਾਹਿਬ ਇੱਕ ਆਖਰੀ ਕਮੈਂਟ ਦੇ ਦਿਓ ਮਾਲੀ ਸਾਹਿਬ ਤਾਂ ਹੋ ਗਈ ਜੀ ਆਹ ਦੇਖੋ ਜੀ ਸਾਰਾ ਕੁਝ ਰੱਦ ਕਰਤਾ ਕੋਰਟ ਨੇ ਤਾਂ ਸੈਣੀ ਨੂੰ ਬਲੈਂਕ ਮੇਲ ਦਿੱਤੀ ਹੋਈ ਆ ਕੋਰਟ ਨੇ ਪਾਣੀਆਂ ਬਾਰੇ ਵੀ ਫੈਸਲਾ ਕੀਤਾ ਹੋਇਆ ਕੋਰਟ ਨੇ ਤਾਂ ਆਪਣਾ ਕਿੰਨੀਆਂ ਤੁਹਾਨੂੰ ਜਸਟਿਸ ਰਣਜੀਤ ਸਿੰਘ ਦੀ ਰਿਪੋਰਟ ਪ੍ਰਵਾਨ ਨਹੀਂ ਜੋਰਾ ਸਿੰਘ ਦੀ ਪ੍ਰਵਾਨ ਨਹੀਂ ਸੰਘਾਨੀ ਕਮਿਸ਼ਨ ਦੀ ਪ੍ਰਵਾਨ ਨਹੀਂ ਨਕੋਦਰ ਕਾਂਡ ਦੀ ਪ੍ਰਵਾਨ ਨਹੀਂ ਤੁਹਾਨੂੰ ਪ੍ਰਵਾਨ ਕਿਹੜੀ ਚੀਜ਼ ਆ ਮੈਨੂੰ ਇਹ ਦੱਸੋ ਚਲੋ ਜਿਹੜੀ ਚੀਜ਼ ਫਿੱਟ ਆ ਜਾਂਦੀ ਆ ਅਦਾਲਤ ਸੁਪਰੀਮ ਆ ਤੇ ਜੇ ਸੁਪਰੀਮ ਕੋਰਟ ਸੁਪਰੀਮ ਆ ਉਹਨੂੰ ਚੈਲੰਜ ਨਹੀਂ ਕੀਤਾ ਜਾ ਸਕਦਾ ਉਹ ਅੰਤਮ ਸੱਚ ਆ ਇਹ ਪਾਣੀਆਂ ਦੀ ਲੜਾਈ ਕਾਹਦੇ ਖਾਤਰ ਆ ਜੀ ਸਾਡੀ ਐਸਓਏਲੇ ਦੀ ਲੜਾਈ ਸਾਡੇ ਕਾਹਦੇ ਖਾਤਰ ਆ ਜੀ ਜਦੋਂ ਜੀ ਕਰੇ ਇੱਕ ਹੱਥ ਮੂਹਰੇ ਕਰ ਲਓ ਜਦੋਂ ਜੀ ਕਰੇ ਦੂਜਾ ਹੱਥ ਮੂਹਰੇ ਕਰ ਲਓ ਇਹ ਕਿਹੜੀ ਦਲੀਲ ਆ ਇਹ ਕਿਹੜਾ ਤਰੀਕਾਕਾਰ ਆ ਮਸਲੇ ਨੂੰ ਸੋਚਣ ਦਾ ਨਜਿੱਠਣ ਦਾ ਚਲੋ ਠੀਕ ਹੈ ਬਹੁਤ ਧੰਨਵਾਦ ਜਿਵੇਂ ਗਲੀ ਦੇ ਵਿੱਚ ਮੇਰੇ ਦੇਣ ਖਾਤਰ ਇਸੇ ਕਰਕੇ ਹਰ ਇੱਕ ਪਾਰਟੀ ਨੇ ਵਕੀਲ ਬੁਲਾਰਾ ਕਰ ਲਿਆ ਵੀ ਗੱਲ ਨੂੰ ਨਿਤਰਨੇ ਨਹੀਂ ਦੇਣਾ ਕੁੰਡੀਆਂ ਕੱਢਣੀਆਂ ਜਵਾਬ ਦੇਣਾ ਪਊ ਜੀ ਇਹ ਜੇ ਕਮਰ ਵਿਜੇ ਪ੍ਰਤਾਪ ਇਹ ਕਹਿੰਦਾ ਨਾ ਮੇਰੇ ਤੇ ਕਿੰਨਾ ਦਬਾਅ ਪਾਇਆ ਗਿਆ
सारे मैं बहुत धन्यवाद करता बहुत धन्यवाद सर बहुत धन्यवाद मेरे को वक्त नहीं है सर वक्त नहीं है मसला कुंवर विजय प्रताप से आके फिर रोकया कुंवर विजय प्रताप नौकरी छड़न वाला जिहड़ी खबर आउंदी है उस खबर ते आके ये मुद्दा फिर फोकस हो जाएगा पर नवजोत सिंह सिद्धू ने जिहड़ा मुद्दा ये फोकस किया उस फोकस किए मुद्दे ते कैप्टन अमरिंदर सिंह जिहड़े मौजूदा सरकार ते अगवाई कर रहे हैं तो इस तो पहला जिहड़ी अकाली भाजपा सरकार सी वो की जवाब देणगे कैप्टन अमरिंदर सिंह ते सुखबीर सिंह बादल प्रकाश सिंह बादल हरी इस मुद्दे ते की बोलणगे कि 2022 तक ये मुद्दा एवें ही सियासत दे राही साडे अगे पेश हुंदा रहेगा जां इस विच इंसाफ दी संजीदगी वाली गल भी सानू कोई दिखेगी असीं उसे दा इंतजार कर रहे हैं बहुत धन्यवाद।